ਬਾਪੂ ਦੇ ਕੰਮ ਹੀਰੇ ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ, ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ। Presented by Ocean Trailers, Western Canada Trailer Specialists, Chauhan Group of Companies, providing exceptional freight forwarding solutions. ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕੰਮ ਹੀਰੇ, ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕੰਮ ਹੀਰੇ, ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ, ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ। Presented by Ocean Trailers, Western Canada Trailer Specialists, Chauhan Group of Companies, providing exceptional freight forwarding solutions. ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕੰਮ ਹੀਰੇ, ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕੰਮ ਹੀਰੇ, ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ, ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ। Presented by Ocean Trailers, Western Canada Trailer Specialists, Chauhan Group of Companies, providing exceptional freight forwarding solutions. ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਤੇ ਹੈਲੋ ਟਰੱਕਿੰਗ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ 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 ਪਿਆਰ ਭਰੀ ਸਤਿ ਸ੍ਰੀ ਅਕਾਲ। ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਬਹੁਤ ਨਿੱਘਾ ਸਵਾਗਤ। ਤੁਸੀਂ ਸਾਡੇ ਨਾਲ ਜੁੜੇ ਹੋ। ਨਵੰਬਰ ਦੀ 17 ਤਰੀਕ ਹੋ ਗਈ ਹੈ ਅੱਜ। ਜੇ ਤੁਸੀਂ ਹਾਲੇ ਤੱਕ ਤੁਹਾਨੂੰ ਨਹੀਂ ਪਤਾ ਲੱਗਿਆ, BC ਵਿੱਚ ਇੱਕ ਬਹੁਤ ਜ਼ਿਆਦਾ ਦੁਰਘਟਨਾ ਆਈ ਹੈ। ਉਹਦੇ ਬਾਰੇ ਬਹੁਤ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਕਿ ਟਰੱਕਿੰਗ ਇੰਡਸਟਰੀ ਵਿੱਚ ਇਹ ਜਿਹੜੀ ਹਾਲਾਤ ਹੈ ਉਹਨੂੰ ਕਿਸ ਤਰ੍ਹਾਂ ਇੰਪੈਕਟ ਹੋਏਗਾ। ਬਹੁਤ ਲੋਕੀ ਅੱਜ ਕੱਲ੍ਹ ਹੁਣ ਬੇਘਰ ਹੋ ਚੁੱਕੇ ਨੇ, ਖਾਸ ਕਰਕੇ ਆਪਣੇ ਜੋ ਸ਼ਹਿਰ ਮੇਰਠ ਦਾ ਹੈਗਾ ਉਹਦੇ ਵਿੱਚ, ਆਲਸੋ ਆਪਣੇ ਐਬਟਸਫੋਰਡ, ਲੈਂਗਲੀ ਵਿੱਚ ਬਹੁਤ ਜਗ੍ਹਾ ਲੋਕੀ ਹੁਣ ਬੇਘਰ ਹੋ ਚੁੱਕੇ ਨੇ। ਉਹਨਾਂ ਨੂੰ ਰੈਫਿਊਜ ਜਗ੍ਹਾ ਤੇ ਪਾਇਆ ਹੋ ਚੁੱਕਿਆ ਜਿੱਥੇ ਉਹਨੂੰ ਥੋੜ੍ਹੀ ਬਹੁਤੀ ਆਪਾਂ ਨੂੰ ਹੈਲਪ ਮਿਲ ਸਕਦੀ ਹੈ। ਪਰ ਇਹ ਸਾਰਾ ਕੁਝ ਹੋਇਆ ਆਪਣੇ ਜੋ ਕਿ ਤੂਫਾਨ ਆਇਆ ਸੀਗਾ BC ਵਿੱਚ 3 ਦਿਨਾਂ ਵਾਸਤੇ। BC ਦੇ ਇੰਟੀਰੀਅਰ ਵਿੱਚ, BC ਦੇ ਮੇਨਲੈਂਡ ਵਿੱਚ ਮੀਂਹ ਪੈਣੋਂ ਹਟਿਆ ਹੀ ਨਹੀਂ। ਬਹੁਤ ਮੀਂਹ ਪਿਆ। ਇਹਦੇ ਨਾਲ ਦੀ ਨਾਲ ਜਿਹੜੇ ਆਪਣੇ ਸਾਰੇ ਦਰਿਆ ਸੀ ਸਾਰੇ ਓਵਰਫਲੋ ਹੋ ਚੁੱਕੇ ਸੀ। ਉਹਦੇ ਬਾਰੇ ਕਾਫੀ ਜਾਣਕਾਰੀ ਦੱਸਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਗੱਲਬਾਤ ਕਰਾਵਾਂਗੇ ਜੋ ਕਿ ਆਪਣੇ ਭੈਣ ਭਰਾ ਵੀਰ ਆਪਣੇ ਟਰੱਕਿੰਗ ਵਿੱਚ ਹੈ ਤੇ ਉਹ ਜਿੱਥੇ ਫਸੇ ਹੋਏ ਨੇ, ਕਈ ਆਪਣੇ ਹਲੇ ਵੀ ਸੜਕ ਤੇ ਫਸੇ ਨੇ। ਨਾਲ ਦੀ ਨਾਲ ਆਪਾਂ ਗੱਲਬਾਤ ਕਰਾਂਗੇ BCTA ਦੇ ਪ੍ਰਧਾਨ ਨਾਲ, ਡੇਵ। ਉਹ ਦੱਸੇਗਾ ਕਿ BC ਟਰੱਕਿੰਗ ਇੰਡਸਟਰੀ ਨਾਲ ਹੁਣ ਇਹਦਾ ਕੀ ਇਫੈਕਟ ਹੋਏਗਾ, ਕੀ ਅਸਰ ਪਏਗਾ, ਉਹਦੀ ਵੀ ਆਪਾਂ ਗੱਲਬਾਤ ਕਰ ਚੁੱਕਾਂਗੇ। ਸਭ ਤੋਂ ਪਹਿਲਾਂ ਜਿਹੜੀ ਆਪਾਂ ਥੋੜੀ ਬਹੁਤੀ ਖੁਸ਼ੀ ਦੀ ਗੱਲ ਕਰੀਏ, ਕੋਵਿਡ ਨੰਬਰ ਜੋ ਕਿ ਆਪਾਂ ਹੁਣ ਆਪਣੇ ਵਾਸਤੇ ਤਾਂ ਆਮ ਹੀ ਗੱਲ ਬਣ ਗਈ ਕਿ ਯਾਰ ਕੋਵਿਡ ਨੰਬਰ ਕਿੰਨੇ ਨੇ। ਖੁਸ਼ੀ ਦੀ ਗੱਲ ਆ ਕਿ ਅੱਜ ਦੇ ਕੋਵਿਡ ਨੰਬਰ ਸਿਰਫ ਹੈ 324 ਨੰਬਰ ਹੈ। ਬਹੁਤ ਘੱਟ ਲੱਗ ਪਏ ਨੇ। ਪਿਛਲੇ 2 ਹਫ਼ਤੇ ਤੱਕ ਆਪਣੇ 400 500 ਸੀ, ਹੁਣ ਆਪਣੇ 300 ਦੇ ਵਿੱਚ ਆ ਗਏ ਨੇ। ਨਾਲ ਦੀ ਨਾਲ ਡਾਕਟਰ ਬੌਨੀ ਹੈਨਰੀ ਜੋ ਕਿ BC ਦੇ ਆਪਣੇ ਚੀਫ ਮੈਡੀਕਲ ਆਫਸਰ ਨੇ, ਉਹਨਾਂ ਨੇ ਕਿਹਾ ਕਿ 90% ਤੋਂ ਵੱਧ ਆਪਣੇ ਜਿਹੜੇ BC ਦੇ ਰੈਜ਼ੀਡੈਂਟਸ ਨੇ ਉਹਨਾਂ ਨੇ ਆਪਣੀ ਫੁੱਲੀ ਵੈਕਸੀਨੇਸ਼ਨ ਹੋ ਚੁੱਕੀ ਹੈ। ਸੋ ਵੈਰੀ ਗੁੱਡ ਨਿਊਜ਼। ਨਾਲ ਦੀ ਨਾਲ ਆਪਾਂ ਤੁਹਾਨੂੰ 2 ਤਾਜ਼ੀਆਂ ਖਬਰਾਂ ਸਿਰਫ ਬਹੁਤ ਛੇਤੀ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਵੈਨਕੂਵਰ ਜੋ ਕਿ ਸ਼ਹਿਰ ਬਹੁਤ ਵਧੀਆ ਹੈਗਾ। ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਭ ਤੋਂ ਪਹਿਲਾ ਇਲੈਕਟ੍ਰਿਕ ਫਾਇਰ ਟਰੱਕ ਉਹ ਵੈਨਕੂਵਰ ਦੀ ਸਿਟੀ ਨੂੰ ਮਿਲੇਗਾ। ਉਹ ਕਹਿੰਦੇ ਕਿ ਅਗਲੇ ਸਾਲ ਤੱਕ ਵੈਨਕੂਵਰ ਆਪਣੇ ਨਾਰਥ ਅਮਰੀਕਾ ਵਿੱਚ ਸਭ ਤੋਂ ਪਹਿਲਾ ਸ਼ਹਿਰ ਹੋਵੇਗਾ ਜਿਸ ਵਿੱਚ ਆਪਾਂ ਨੂੰ ਇਲੈਕਟ੍ਰਿਕ ਫਾਇਰ ਟਰੱਕ ਮਿਲੇਗਾ। ਸੋ ਦੈਟਸ ਪਹਿਲੀ ਅਗੇਨ ਖੁਸ਼ਖਬਰੀ ਆ। ਨਾਲ ਦੀ ਨਾਲ ਆਪਾਂ ਗੱਲ ਕਰੀਏ ਇਲੈਕਟ੍ਰਿਕ ਟਰੱਕਸ ਦੀ। ਸੋ ਇਲੈਕਟ੍ਰਿਕ ਟਰੱਕਸ ਆਪਾਂ ਦੇਖਿਆ ਆਪਣੇ ਅਮਰੀਕਾ ਵਿੱਚ ਬਹੁਤ ਵਿਕਣ ਲੱਗ ਪਏ ਨੇ। ਹਲੇ ਆਪਣੇ BC ਵਿੱਚ, ontario ਵਿੱਚ, ਐਲਬਰਟਾ ਵਿੱਚ ਕਹਿੰਦੇ ਹਲੇ ਨਹੀਂ ਉਸ ਇੰਨੇ ਕਾਮਯਾਬ ਹੋਣਗੇ ਹਾਲੇ ਤੱਕ। ਪਰ ਹੁਣ ਵੋਲਵੋ ਤੇ ਹੋਰ ਫਰੇਟ ਲਾਈਨਰਸ, ਹੁਣ ਜਿਹੜੇ ਹੋਰ ਟਰੱਕਿੰਗ ਮੈਨੂਫੈਕਚਰਰਸ ਨੇ ਉਹ ਹੁਣ ਟੈਸਟਿੰਗ ਕਰਨ ਲੱਗ ਪਏ ਨੇ ਆਪਣੇ ਆਰਕਟਿਕ ਵਿੱਚ। ਜੇ ਤੁਹਾਨੂੰ ਪਤਾ ਨਹੀਂ ਪਤਾ, ਆਰਕਟਿਕ ਉਹ ਜਗ੍ਹਾ ਹੈ ਕਿ ਜਿੱਥੇ ਆਪਣੇ ਕਹਿ ਸਕਦੇ ਹਾਂ ਤੁਹਾਨੂੰ ਅਬਾਊਟ 7-8 ਮਹੀਨੇ ਤੁਹਾਨੂੰ ਸਨੋ ਵਿੱਚ ਹੀ ਰਹਿੰਦੇ ਆ। ਸੋ ਇਹ ਹੁਣ ਜਿਹੜੇ ਮੈਨੂਫੈਕਚਰਰਸ ਨੇ, ਕੰਪਨੀਜ਼ ਨੇ, ਉਹ ਕਹਿੰਦੇ ਅਸੀਂ ਹੁਣ ਟੈਸਟਿੰਗ ਕਰਾਂਗੇ ਆਰਕਟਿਕ ਵਿੱਚ ਜੋ ਕਿ ਆਪਣੇ 60 ਡਿਗਰੀਜ਼ ਤੋਂ ਵੱਧ ਲੈਟੀਟਿਊਡ ਤੇ ਆਪਣੀ ਜਗ੍ਹਾ ਹੁੰਦੀ ਹੈ।
ਉਹ ਕਹਿੰਦੇ ਜੇ ਸਾਡੇ ਟਰੱਕ ਉੱਥੇ ਕਾਮਯਾਬ ਹੋ ਸਕਦੇ ਨੇ ਫਿਰ ਇਹਦਾ ਮਤਲਬ ਇਹ ਟਰੱਕ ਆਪਣੇ ਇੱਥੇ ਨਾਰਥ ਅਮਰੀਕਾ ਖਾਸ ਕਰਕੇ ਕੈਨੇਡਾ ਵਿੱਚ ਬਹੁਤ ਕਾਮਯਾਬ ਹੋ ਸਕਦੇ ਨੇ। ਸੋ ਦੋ ਖਬਰਾਂ ਬਹੁਤ ਵਧੀਆ ਜੋ ਕਿ ਆਪਾਂ ਕਹਿੰਦੇ ਆ ਖੁਸ਼ੀ ਦੀ ਗੱਲ ਹੈਗੀ ਹੈ ਇਲੈਕਟ੍ਰੀਫਿਕੇਸ਼ਨ ਦੇ ਨਾਲ ਕੀ ਕੁਝ ਆਪਣਾ ਵੱਧ ਰਿਹਾ ਹੈਗਾ। ਪਰ ਆਪਾਂ ਹੁਣ ਗੱਲਬਾਤ ਕਰੀਏ ਜ਼ਿਆਦਾ ਜਿਹੜੇ ਜ਼ਰੂਰੀ ਹੈਗੀ ਹੈ ਆਪਣੇ BC ਵਿੱਚ ਹੁਣ ਕੀ ਹੋ ਰਿਹਾ, ਕਿਉਂਕਿ ਇਹ ਜਿਹੜੀ ਹੈਗੀ ਹੈ ਸਭ ਤੋਂ ਪਹਿਲੀ ਵਾਰੀ ਬਹੁਤ ਸਾਲਾਂ ਦੇ ਬਾਅਦ ਆਪਣੇ BC ਜਿਹੜੀ ਆਪਣੀ ਸਟੇਟ ਆਫ ਐਮਰਜੈਂਸੀ ਡਿਕਲੇਅਰ ਕਰ ਚੁੱਕੀ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਹ ਸਾਰੀਆਂ ਗੱਲਾਂ ਕਰਨ ਦੇ ਆਪਾਂ ਨਹੀਂ ਕਰ ਸਕਦੇ ਜਿਸ ਤਰ੍ਹਾਂ ਆਪਣੇ ਕੋ-ਹੋਸਟ ਜਿਸ ਤਰ੍ਹਾਂ ਆਪਣਾ ਕੋ-ਹੋਸਟ ਨਹੀਂ ਸਾਡੇ ਨਾਲ ਜੁੜਦੇ। ਸੋ ਅੱਜ ਦੇ ਆਪਣੇ ਕੋ-ਹੋਸਟ ਬੜੀ ਤੁਹਾਨੂੰ ਹੈਰਾਨੀ ਦੀ ਗੱਲ ਹੋਣੀ ਹੈਗੀ ਹੈ, ਅੱਜ ਦੇ ਕੋ-ਹੋਸਟ ਦੁਬਾਰਾ ਫਿਰ ਆਪਣਾ ਜੁੜੇ ਨੇ ਟੋਨੀ ਸਿੰਘ ਜੀ। ਸੋ ਟੋਨੀ ਸਿੰਘ ਜੀ ਬਹੁਤ ਤੁਹਾਡਾ ਸਵਾਗਤ ਹੈ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿਉਂਕਿ ਜੇ ਅੱਜ ਤੁਸੀਂ ਇੰਨੀ ਮਿਹਨਤ ਕਰਕੇ ਤੁਸੀਂ ਸਾਨੂੰ ਦੋ ਆਪਣੇ ਜਿਹੜੇ ਟਰੱਕਿੰਗ ਇੰਡਸਟਰੀ ਵਿੱਚ ਲੋਕੀ ਨੇ ਉਹ ਫਸੇ ਹੋਏ ਨੇ ਆਪਾਂ ਉਹਨਾਂ ਬਾਰੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਟੋਨੀ ਸਿੰਘ ਤੁਹਾਨੂੰ ਸਵਾਗਤ, ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ। ਥੈਂਕ ਯੂ ਜੀ। ਹੈਲੋ ਟਰੱਕਿੰਗ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਟੋਨੀ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜਿਹੜੀ ਟ੍ਰੈਜਡੀ ਆਪਣੀ BC ਦੇ ਵਿੱਚ ਹੋਈ ਹੈ ਇਹ ਵਾਕਈ ਬਹੁਤ ਮੰਦਭਾਗੀ ਘਟਨਾ ਹੈ, ਪਰ ਆਪਣੇ ਟਰੱਕਾਂ ਵਾਲੇ ਭੈਣ ਭਰਾ ਜਿਹੜੇ ਕਿ ਸਾਡੇ ਘਰਾਂ ਦੀਆਂ ਸ਼ੈਲਵਾਂ ਭਰਦੇ ਰਹੇ ਆ ਹੁਣ ਉਹਨਾਂ ਨੂੰ ਵੀ ਬਹੁਤ ਸਾਡੀ ਸਹਾਇਤਾ ਦੀ ਲੋੜ ਹੈ ਔਰ ਬਹੁਤ ਕਮਿਊਨਿਟੀ ਸਾਡੀ ਉਹਨਾਂ ਦੀ ਹੈਲਪ ਕਰ ਰਹੀ ਹੈ, ਗਵਰਨਮੈਂਟ ਵੀ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਇਸ ਪਾਰਟਿਕੂਲਰ ਪ੍ਰੋਗਰਾਮ ਦੇ ਵਿੱਚ ਜਿਹੜੇ ਆਪਣੇ ਭੈਣ ਭਰਾ ਜਿਹੜੇ ਟਰੱਕ ਚਲਾਉਂਦੇ ਹੈਗੇ ਆ ਡਰਾਈਵਰ ਔਨ ਰਿਪੇਟਰ ਆਪਣੇ ਭੈਣ ਭਰਾ ਜਿਹੜੇ ਕੈਮਲੂਪਸ ਕਲੋਨਾ ਸਾਈਡ ਦੇ ਉੱਤੇ ਜਾਂ ਮੈਰਿਟ ਸਾਈਡ ਤੇ ਫਸੇ ਸਟਕ ਹੋਏ ਆ ਉਹਨਾਂ ਦੇ ਨਾਲ ਗੱਲ ਕਰਨ ਦੀ। ਉਹਨਾਂ ਵਿੱਚੋਂ ਇੱਕ ਡਰਾਈਵਰ ਸਾਡਾ ਮੇਰਾ ਵੀਰ ਕੁਲਵਿੰਦਰ ਆਈ ਥਿੰਕ ਉਹਨਾਂ ਨੂੰ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੁਲਵਿੰਦਰ ਸਿੰਘ ਸ਼ਾਇਦ ਉਹ ਲਾਈਨ ਤੇ ਆ ਚੁੱਕੇ। ਕੁਲਵਿੰਦਰ ਸਿੰਘ ਸਤਿ ਸ੍ਰੀ ਅਕਾਲ, ਹੈਲੋ ਟਰੱਕਿੰਗ ਤੁਹਾਡਾ ਸਵਾਗਤ ਹੈ ਮੇਰਾ ਵੀਰ। ਕੁਲਵਿੰਦਰ ਤੁਹਾਡੀ ਆਵਾਜ਼ ਨਹੀਂ ਆ ਰਹੀ ਸ਼ਾਇਦ ਕਲੀਅਰ ਥੋੜੀ। ਹਾਂਜੀ ਕੁਲਵਿੰਦਰ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੇਰਾ ਵੀਰ। ਸਤਿ ਸ੍ਰੀ ਅਕਾਲ ਕੁਲਵਿੰਦਰ ਸਿੰਘ ਜੀ। ਕੁਲਵਿੰਦਰ ਤੁਸੀਂ ਦੱਸੋ ਵੀ ਜਿਹੜੀ ਇਹ ਘਟਨਾ ਵਾਪਰੀ ਤੁਸੀਂ ਉਸ ਟਾਈਮ ਕਿੱਥੋਂ ਟਰੱਕ ਚਲਾ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀਗੇ? ਅਸੀਂ ਮੇਰਠ ਤੋਂ ਇੱਧਰ ਬੈਕ ਆ ਰਹੇ ਸੀਗੇ ਕੈਲਗਰੀ ਨੂੰ। ਓਕੇ। ਅਸੀਂ ਲੰਘੇ ਆਏ ਸੀਗੇ ਉੱਦੇ ਰਾਤ ਨੂੰ। ਓਕੇ, ਮਤਲਬ ਕਿ ਤੁਹਾਡਾ ਓਰੀਜਨਲ ਟ੍ਰਿਪ ਵੈਂਕੂਵਰ ਟੂ ਕੈਲਗਰੀ ਤੁਸੀਂ ਜਾ ਰਹੇ ਸੀਗੇ ਤੇ ਮੇਰਠ ਕ੍ਰਾਸ ਕਰ ਚੁੱਕੇ ਸੀ? ਹਾਂਜੀ ਮੇਰਠ ਕ੍ਰਾਸ ਕਰ ਚੁੱਕੇ ਸੀਗੇ। ਓਕੇ, ਤੇ ਤੁਹਾਨੂੰ ਮੈਰਿਟ ਜਾਣ ਤੋਂ ਬਾਅਦ ਜੋ ਘਟਨਾ ਹੋਈ ਤੁਸੀਂ ਆਪਣੇ ਲਫ਼ਜ਼ਾਂ 'ਚ ਬਿਆਨ ਕਰੋ ਵੀ ਹੋਇਆ ਕੀ, ਤੁਸੀਂ ਕੀ ਦੇਖਿਆ ਤੇ ਕਿਹੜੀ ਮੁਸ਼ਕਲਾਂ ਦੇ ਵਿੱਚ ਤੁਸੀਂ ਉੱਥੇ ਬਾਕੀ ਆਪਣੇ ਭਾਈਚਾਰੇ ਨੂੰ ਦੇਖਿਆ? ਉੱਥੇ ਆਪਣਾ ਪ੍ਰੋਬਲਮ ਇਹੀ ਆਈ ਜੀ, ਟਰੱਕ ਸਟਾਪਾਂ ਦੇ ਉੱਤੇ ਟਰੱਕ ਖੜੇ ਸੀਗੇ ਸਾਰੇ ਤੇ ਮੇਨ ਪ੍ਰੋਬਲਮ ਸਾਰਿਆਂ ਨੂੰ ਵਾਸ਼ਰੂਮ ਦੀ ਖਾਣ ਪੀਣ ਦੀ ਬਹੁਤ ਆ ਰਹੀ ਸੀਗੀ ਉੱਥੇ। ਠੀਕ ਹੈ। ਓਕੇ, ਪਰ ਤੁਸੀਂ ਜਦੋਂ ਤੁਸੀਂ ਹੁਣ BC ਅਲਬਰਟਾ ਲੇਨ ਉੱਤੇ ਜ਼ਿਆਦਾਤਰ ਰਹਿੰਦੇ ਮੇਰਾ ਵੀਰ ਕਿ ਤੁਸੀਂ ਹੋਰ ਕਿਸੇ ਪਾਸੇ ਨੂੰ ਵੀ ਚੱਲਦੇ ਆ? ਨਹੀਂ BC ਅਲਬਰਟਾ ਲੇਨ ਤੇ ਚੱਲਦੇ ਆ। ਹੁਣ BC ਅਲਬਰਟਾ ਲੇਨ ਤੇ ਚੱਲਦੇ ਕਿੰਨੇ ਕੁ ਟਰੱਕ ਉਸ ਹਾਈਵੇ ਦੇ ਉੱਤੇ ਉਸ ਦਿਨ ਹਾਈਵੇ 5 ਦੇ ਉੱਤੇ ਕਿੰਨੇ ਕੁ ਟਰੱਕ ਤੁਹਾਡੇ ਹਿਸਾਬ ਦੇ ਨਾਲ ਸਟਕ ਹੋਏ ਸੀ ਜਦੋਂ ਮਡ ਸਲਾਈਡ ਹੋਇਆ? ਮੇਰੇ ਹਿਸਾਬ ਨਾਲ ਤਾਂ ਜਿਹੜੇ ਤਾਂ ਵਿੱਚ ਆ ਕੇ ਚਲੋ ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਗਾ, ਜਿਹੜੇ ਵਿਚਾਲੇ ਆ ਗਏ ਦੋਨਾਂ ਦੇ। ਹਾਂਜੀ। ਤੇ ਇੱਧਰ ਬਾਹਰ ਤਾਂ ਤਕਰੀਬਨ ਕੋਈ ਜਗ੍ਹਾ ਖਾਲੀ ਨਹੀਂ ਸੀ, ਇੱਥੇ ਟਰੱਕ ਹੈ ਨਹੀਂ ਸੀਗਾ। ਸੋ ਠੀਕ ਹੈ, ਕਿੰਨੀ ਕੁ ਦੇਰ ਤੁਸੀਂ ਸਟਕ ਰਹੇ ਉੱਥੇ ਤੇ ਕਿੰਨੀ ਦੇਰ ਬਾਅਦ ਤੁਸੀਂ ਉੱਥੋਂ ਬਾਹਰ ਨਿਕਲੇ ਆ? ਅਸੀਂ ਉੱਥੇ ਆਪਣਾ ਇੱਕ ਦਿਨ ਰਾਤ ਸਟਕ ਰਹੇ ਆ ਜੀ। ਤੁਹਾਡੇ ਕੋਲ ਇਨਫ ਭੋਜਨ ਸੀਗਾ ਉੱਥੇ? ਕੋਈ ਹੋਰ ਸਮੱਗਰੀ ਸੀਗੀ ਖਾਣ ਪੀਣ ਦੀ? ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ ਉੱਥੇ? ਬਸ ਆਪਣੇ ਪੰਜਾਬੀ ਵੀਰਾਂ ਨੇ ਗਾਂ ਹੈਲਪ ਕੀਤੀ ਸਾਰਿਆਂ ਦੀ, ਕੋਈ ਗਾਂ ਦੀ ਗਾਂ ਕੋਈ ਫੂਡ ਲੈ ਕੇ ਆਇਆ। ਯਾ ਵੀਰ ਜਦੋਂ ਆਪਾਂ ਇਹ ਜੀ ਗੱਲ ਕਰਦੇ ਆ ਜਦੋਂ ਵੀ ਕੋਈ ਹਾਦਸਾ ਆਪਣੇ ਪੈਂਦਾ ਹੈਗਾ ਦੇਖਿਆ ਕਿ ਜਿਹੜੇ ਆਪਣੇ ਵੀਰ ਭੈਣ ਭਰਾ ਹੁੰਦੇ ਹੈਗੇ ਤੁਹਾਡੇ ਨਾਲ ਉਹ ਇੱਕ ਦੂਜੇ ਦੀ ਬਹੁਤ ਮਦਦ ਕਰਦੇ ਆ ਤੇ ਕਿੰਨੇ ਟਰੱਕ ਜਿਹੜੇ ਆਪਾਂ ਖੜੇ ਸੀ ਉਹ ਸਾਰੇ ਕੀ ਇੰਨੇ ਇੱਕ ਦਿਨ ਵਾਸਤੇ ਖੜੇ ਸੀ ਕਿ ਕਈ ਲੋਕੀ ਉਸ ਤੋਂ ਵੱਧ ਵੀ ਸੀ ਘੱਟ ਵੀ ਖੜੇ ਸੀਗੇ? ਨਹੀਂ ਵੱਧ ਵੀ ਹਲੇ ਤੱਕ ਵੀ ਖੜੇ ਆ, ਜਿਹੜੇ ਵੈਨਕੂਵਰ ਨੂੰ ਜਾਣ ਵਾਲੇ ਉਹ ਹਲੇ ਵੀ ਖੜੇ ਆ ਉਧਰ ਨੂੰ। ਬਿਲਕੁਲ, ਕਿਉਂਕਿ ਜਿਹੜੇ ਵੈਨਕੂਵਰ ਉਧਰ ਸਟਕ ਜਾਣ ਵਾਲੇ ਉਹ ਉਧਰ ਸਟਕ ਹੋਏ ਵੇ ਇਧਰਲੇ ਪਾਸੇ ਸਾਈਡ ਵਾਲੇ। ਕੈਲਗਰੀ ਵਾਲੇ ਚਲੋ ਬੈਕ ਮੁੜੇ ਆਏ ਆ। ਬਿਲਕੁਲ। ਤੁਸੀਂ ਹੁਣ ਬੈਕ ਕੈਲਗਰੀ ਚਲੇ ਗਏ ਮੇਰਾ ਵੀਰ ਜਾਂ ਤੁਸੀਂ ਕਿਤੇ ਹੋਰ ਰੂਟ ਲੈ ਕੇ ਵਾਪਸ ਵੈਨਕੂਵਰ? ਤੁਸੀਂ ਰਹਿੰਦੇ ਵੈਨਕੂਵਰ ਆ, ਕਿੱਦਾਂ ਤੁਸੀਂ ਕਿਹੜਾ ਰੂਟ ਲਿਆ ਹੁਣ? ਨਹੀਂ ਮੈਂ ਤਾਂ ਕੈਲਗਰੀ ਸੀਗਾ, ਰਿਸ਼ਤੇਦਾਰੀ ਸੀ, ਮੈਂ ਤਾਂ ਇੱਧਰ ਕੈਲਗਰੀ ਨੂੰ ਆ ਗਿਆ ਸੀਗਾ ਜੀ ਬੈਕ। ਤੁਸੀਂ ਕੈਲਗਰੀ ਬੈਕ ਆ ਗਏ? ਠੀਕ ਹੈ। ਠੀਕ ਹੈ। ਤੇ ਤੁਹਾਨੂੰ ਰਾਹ ਵਿੱਚ ਦੱਸਿਆ ਕਿਸੇ ਨੇ ਕਿ ਕਿੰਨੇ ਚਿਰ ਵਾਸਤੇ ਤੁਹਾਨੂੰ ਇਹ ਰੂਟ ਬੰਦ ਰਹੇਗਾ? ਤੁਹਾਨੂੰ ਕੋਈ ਜਾਣਕਾਰੀ ਆਈ ਹੈ ਕਿ ਨਹੀਂ ਹਲੇ ਤੱਕ? ਜਾਣਕਾਰੀ ਤਾਂ ਇਦਾਂ ਹੀ ਆ ਰਹੀ ਆ ਜੀ, ਇਹ ਤਾਂ ਹੁਣ ਗਵਰਨਮੈਂਟ ਤੇ ਆ ਵੀ ਕਿੰਨੇ ਟਾਈਮ ਵਿੱਚ ਰੂਟ ਕੋਈ ਅਵੇਲੇਬਲ ਕਰਦੀ ਆ। ਠੀਕ ਹੈ। ਤੇ ਉਦਾਂ ਦਾ ਕੋਈ ਹੈ ਤਾਂ ਹੈ ਨਹੀਂਗਾ ਵੀ ਸਾਰਾ ਰੂਟ ਤਾਂ ਖਤਮ ਹੋ ਗਿਆ ਵਿਚਾਲਿਓਂ।
ਬਿਲਕੁਲ ਕੋਈ ਇੰਨੀ ਛੇਤੀ ਤਾਂ ਕੋਈ ਹੋ ਨਹੀਂ ਸਕਦਾ ਹਾਲੇ ਦਾ। ਬਿਲਕੁਲ ਬਿਲਕੁਲ। ਹੁਣ ਜਦੋਂ ਤੁਸੀਂ BC ਅਲਬਰਟਾ ਨੂੰ ਮੇਜਰ ਲੇਨ ਹੈਗੀ ਹੈ ਜਿਹੜੀ ਆਪਣੀ, ਉਹਦੇ ਉੱਤੇ ਆਪਣੇ ਸੈਂਕੜੇ ਟਰੱਕਾਂ ਵਾਲੇ ਭੈਣ ਭਰਾ ਉੱਥੇ ਚੱਲਦੇ ਆ, ਤੇ ਉਹ ਲੇਨ ਬਹੁਤ ਜ਼ਿਆਦਾ ਡਿਸਟਰਬ ਹੋ ਗਈ। ਹੁਣ ਤੁਹਾਡੇ ਕੋਲ ਇਹਦਾ ਕੋਈ ਆਲਟਰਨੇਟ ਤੁਸੀਂ ਵੀ ਕੋਈ ਸੋਚਦੇ ਹੋਵੋਗੇ, ਹੁਣ ਕੰਪਨੀਆਂ ਸੋਚਦੀਆਂ ਹੋਣਗੀਆਂ ਵੀ ਅਸੀਂ ਕੋਈ ਹੋਰ ਪਾਸਿਓਂ ਆਪਣੇ ਡਰਾਈਵਰਾਂ ਨੂੰ ਜਾਂ ਆਪਣੇ ਟਰੱਕਸ ਨੂੰ ਮੂਵ ਕਰੀਏ ਤਾਂ ਕਿ ਜਿਹੜੀ ਲੋੜੀਂਦੀ ਸਮੱਗਰੀ ਵੈਂਕੂਵਰ ਤੱਕ ਪਹੁੰਚ ਸਕੇ। ਕੋਈ ਇਦਾਂ ਦੀ ਤੁਹਾਡੇ ਕੋਲ ਕੋਈ ਖਬਰ? ਹਾਂਜੀ, ਜਿੱਦਾਂ ਹੁਣ ਅਸੀਂ ਟਰੱਕ ਆਪਣਾ ਅੱਜ ਮੈਨੂੰ ਲੋਡ ਮਿਲਿਆ ਵਾ ਵੀ ਇੱਥੋਂ ਕੈਲਗਰੀ ਤੋਂ ਲੈ ਕੇ ਕਲੋਨੀ ਲਾਉਣਾ ਵਾ, ਤੇ ਉਹ ਕਹਿੰਦੇ ਵੀ ਗਾਂ ਫੂਡ ਜਿਵੇਂ ਕੋਈ ਪਲੇਨ ਵਗੈਰਾ ਤੇ ਪ੍ਰੋਵਾਈਡ ਕਰਾਉਣਗੇ ਉੱਥੇ। ਕਹਿੰਦੇ ਸਿਸਕੋ ਦਾ ਲੋਡ ਆਏ ਉੱਥੇ, ਉਹਨਾਂ ਦਾ ਵੇਅਰ ਹਾਊਸ ਆ ਕਲੋਨਾ ਹੈਗਾ। ਠੀਕ ਹੈ। ਤੁਸੀਂ ਇਸ ਟਾਈਮ ਕਿੱਥੇ ਖੜੇ ਆ ਭਾਜੀ ਐਗਜ਼ੈਕਟ? ਕੈਲਗਰੀ। ਤੁਸੀਂ ਹੁਣ ਕੈਲਗਰੀ ਤੋਂ ਵਾਪਸ ਇੱਧਰ ਨੂੰ ਆਉਣ ਲੱਗੇ ਹੈ ਨਾ ਜੀ? ਹਾਂਜੀ ਹਾਂਜੀ, ਕਲੋਨੀ ਨੂੰ ਆਉਣ ਲੱਗੇ। ਮਤਲਬ ਹੁਣ ਤੁਸੀਂ ਜਿਹੜਾ ਟ੍ਰਿਪ ਤੁਸੀਂ ਵੈਂਕੂਵਰ ਤੱਕ ਲੈ ਕੇ ਆਉਂਦੇ ਸੀ, ਹੁਣ ਕਲੋਨੇ ਤੱਕ ਖਤਮ ਕਰਨਾ ਪੈਣਾ ਤੁਹਾਨੂੰ ਲਿਆ ਕੇ? ਹਾਂਜੀ ਹਾਂਜੀ, ਕਲੋਨੀ ਤੱਕ। ਤੇ ਕਲੋਨੇ ਤੱਕ ਹਾਈਵੇ ਬਿਲਕੁਲ ਠੀਕ ਹੈ ਭਾਜੀ ਵੈਂਕੂਵਰ ਤੋਂ? ਹਾਂਜੀ ਹਾਂਜੀ, ਕਲੋਨੀ ਤੱਕ ਠੀਕ ਆ ਸਾਰਾ। ਓਕੇ, ਸਨੋ ਵਗੈਰਾ ਹੀ ਆ, ਉੱਦਾਂ ਠੀਕ ਆ, ਚੱਲਦਾ ਵਧੀਆ। ਸੁਖਬੀਰ ਵੀਰੇ, ਜਦੋਂ ਆਪਾਂ ਕਹਿੰਦੇ ਕਿ ਟਰੱਕਿੰਗ ਵਿੱਚ ਆਪਾਂ ਨੂੰ ਜੇ 2 ਘੰਟੇ ਆਪਾਂ ਨੂੰ ਡਾਊਨ ਟਾਈਮ ਮਿਲਦਾ ਹੈਗਾ, ਆਪਣਾ ਪੈਸੇ ਦਾ ਕਾਫੀ ਫਰਕ ਪੈਂਦਾ, ਆਪਣੇ ਇਨਕਮ ਨੂੰ ਕਾਫੀ ਫਰਕ ਪੈਂਦਾ। ਹੁਣ ਇਹ ਜਿਹੜਾ ਇੱਕ ਦਿਨ ਤੁਸੀਂ ਤੁਹਾਡਾ ਇੱਥੇ ਖਰਾਬ ਹੋਇਆ ਜਾਂ ਹਲੇ ਹੋਰ ਵੀ ਖਰਾਬ ਹੋਣਗੇ, ਤੁਹਾਡੇ ਹਿਸਾਬ ਨਾਲ ਤੁਹਾਨੂੰ ਇਨਕਮ ਦਾ ਫਰਕ ਪੈਣਾ ਇਹਦੇ ਕਰਕੇ? ਇਨਕਮ ਦਾ ਤਾਂ ਬਹੁਤ ਫਰਕ ਪੈ ਜਾਂਦਾ ਭਾਜੀ ਇਹਦੇ ਨਾਲ, ਤੇ ਅੱਧੋ ਅੱਧੀ ਦਾ ਫਰਕ ਪੈ ਜਾਣਾ। ਜਿੰਨਾ ਵੀ ਪਹਿਲਾਂ ਸੀਗਾ ਡਰਾਈਵਰ ਨੂੰ ਵੀ 6000 ਦੀ ਔਸਤ ਦੇ ਹਿਸਾਬ ਨਾਲ ਬਣਦੇ ਸੀਗੇ, ਹਾਂਜੀ, ਹੁਣ 3000 ਦੇ ਹਿਸਾਬ ਨਾਲ ਇਹਦੇ ਨਾਲ ਰਹਿ ਜਾਣਾ ਮੰਥਲੀ। ਓਕੇ। ਤੇ ਤੁਹਾਡੇ ਵਾਸਤੇ ਕੋਈ ਹੋਰ ਸਹੂਲਤ ਹੈਗੀ ਹੈ ਜੇ ਕਿ ਕੋਈ ਇੰਸ਼ੋਰੈਂਸ ਤੁਹਾਨੂੰ ਕੋਈ ਕਵਰ ਕਾਸਟ ਕਰੇਗੀ ਕਿ ਨਹੀਂ ਜੀ? ਨਹੀਂ, ਕੋਈ ਹੋਰ ਕੋਈ ਚੀਜ਼ ਨਹੀਂ ਕਵਰ ਕਰੂਗੀ। ਠੀਕ ਹੈ ਜੀ। ਅਸੀਂ ਥੋੜੀ ਦੇਰ ਬਾਅਦ ਤੁਹਾਡੀ ਕਾਲ ਲੈਣ ਤੋਂ ਬਾਅਦ ਰਾਈਟ ਤੋਂ BC ਟਰੱਕਿੰਗ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਡੇ, ਉਹਨਾਂ ਨਾਲ ਗੱਲ ਕਰਨੀ ਹੈ। ਕੋਈ ਤੁਹਾਡਾ ਕੋਈ ਕੁਐਸਚਨ ਇਦਾਂ ਦਾ ਹੋਵੇ, ਕਿਉਂਕਿ ਤੁਸੀਂ ਗ੍ਰਾਸ ਰੂਟ ਤੇ ਕੰਮ ਕਰਦੇ ਆ, ਰੋਡ ਤੇ ਟਰੱਕ ਚਲਾਉਂਦੇ, ਕੋਈ ਕੁਐਸਚਨ ਇਹੋ ਜਿਹਾ ਹੋਵੇ ਤੁਹਾਡੇ ਮਾਈਂਡ ਦੇ ਵਿੱਚ ਤਾਂ ਕਿ ਅਸੀਂ ਉਹਨਾਂ ਨੂੰ ਤੁਹਾਡਾ ਕੁਐਸਚਨ ਪੁੱਛ ਸਕੀਏ? ਕੁਐਸਚਨ ਚਲੋ ਇਹ ਤਾਂ ਜਿਹੜਾ ਕੁਝ ਹੋਣਾ ਸੀਗਾ ਉਹ ਤਾਂ ਹੋ ਗਿਆ ਇੱਕ ਨਾ ਜੀ, ਇਹਦਾ ਤਾਂ ਕੋਈ ਹੱਲ ਨਿਕਲੂਗਾ, ਗਵਰਨਮੈਂਟ ਕੱਢੂਗੀ, ਹਾਈਵੇ ਤਾਂ ਚਲਾਊਗੀ। ਬਿਲਕੁਲ। ਜਿਹੜੀ ਮੇਨ ਪ੍ਰੋਬਲਮ ਰੋਡ ਤੇ ਆਉਂਦੀ ਆ ਉਹ ਟਰੱਕ ਸਟਾਪ ਦੀ ਮੇਨ ਬਹੁਤ ਪ੍ਰੋਬਲਮ ਦੇ ਵਿੱਚ, ਰੈਸਟਰੂਮ ਦੀ ਬਹੁਤ ਪ੍ਰੋਬਲਮ ਆ। ਇਹ ਗੱਲ ਆਪਾਂ ਪਹਿਲਾਂ ਬਹੁਤ ਵਾਰੀ ਅਸੀਂ ਨਾ ਸੁਖਪ੍ਰੀਤ ਸਿੰਘ ਆਪਾਂ ਗੱਲ ਵੀ ਕੀਤੀ ਹੈ ਆਪਣੇ ਜਿਹੜੇ BCT ਦੇ ਪ੍ਰਧਾਨ ਨਾਲ, ਉਹ ਵੀ ਕਹਿੰਦੇ ਅਸੀਂ ਬਹੁਤ ਜ਼ੋਰ ਪਾ ਰਹੇ ਹੈਗੇ ਆਪਣੇ ਸਰਕਾਰ ਤੇ ਕਿ ਜਿਹੜੇ ਰੈਸਟ ਸਟਾਪ ਹੈ ਕੋਈ ਨਾ ਕੋਈ ਲੈਜਿਸਲੇਸ਼ਨ ਜਾਂ ਕੋਈ ਨਾ ਕੋਈ ਉਹ ਕਾਨੂੰਨ ਬਣਾਉਣ ਜਿਹਦੇ ਨਾਲ ਉਹ ਰੈਸਟ ਰੂਮ ਆਪਣੇ ਵਾਸ਼ਰੂਮ ਸਾਫ਼ ਰੱਖਣ। ਉਹੀ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਹੈ ਗਾਹਾਂ ਜਾ ਕੇ ਹੁਣ ਇਹ ਕਰਕੇ ਸਾਨੂੰ ਪਤਾ ਕਿ ਬਹੁਤ ਔਖਾ ਹੁੰਦਾ ਕਿ ਮੇ ਵੀ ਗਾਹਾਂ ਜਾ ਕੇ 2-3 ਮਹੀਨੇ ਤੱਕ ਸਾਰਾ ਕੁਝ ਠੀਕ ਹੋਣ ਲੱਗ ਪਵੇਗਾ, ਬਟ ਥੋੜੀ ਜਿਹੜੀ ਕੰਸਰਨ ਹੈਗੀ ਆਪਾਂ ਜ਼ਰੂਰ ਗੱਲ ਕਰਾਂਗੇ। ਸੁਖਬੀਰ ਜਾਂਦੇ ਇੱਕ ਕੁਐਸਚਨ ਤੁਹਾਨੂੰ ਪੁੱਛਣਾ ਸੀ, ਟਰੱਕ ਸਟਾਪ ਜਿਹੜੇ ਰਸਤੇ 'ਚ ਤੁਹਾਨੂੰ ਉਹ ਪੂਰੀ ਮਦਦ ਦੇ ਰਹੇ ਆ, ਤੁਹਾਡੇ ਨਾਲ ਕੋਆਪਰੇਟ ਕਰ ਰਹੇ ਆ, ਜਾਂ ਤੁਹਾਨੂੰ ਕੋਈ ਇਦਾਂ ਤਾਂ ਨਹੀਂ ਮਤਰਿਆਂ ਵਾਂਗੂ ਸਲੂਕ ਕਰ ਰਹੇ ਆ ਇਸ ਟਾਈਮ? ਨਹੀਂ, ਉਹਨਾਂ ਵੱਲੋਂ ਕੋਈ ਪ੍ਰੋਬਲਮ ਨਹੀਂ। ਉਹਨਾਂ ਵੱਲੋਂ ਤਾਂ ਕੋਈ ਪਾਰਕ ਦੀ ਜਿੰਨੇ ਵੀ ਚਲੋ ਖੜੇ ਆ ਪਾਰਕਾਂ ਦੇ ਵਿੱਚ ਟਰੱਕ, ਉਹ ਤਾਂ ਉਹਨਾਂ ਕਰ ਹੀ ਰਹੇ ਆ, ਉਹ ਕੋਈ ਰੋਕ ਟੋਕ ਨਹੀਂ ਕਰ ਰਹੇ। ਉਹਦੇ ਵਿੱਚ ਕੋਈ ਗਵਰਨਮੈਂਟ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਤੁਹਾਨੂੰ? ਬਾਕੀ ਸਾਰਾ ਕੁਝ ਠੀਕ ਚੱਲ ਰਿਹਾ? ਹਾਂਜੀ ਹਾਂ, ਬਿਲਕੁਲ। ਥੈਂਕ ਯੂ ਮੇਰਾ ਵੀਰ, ਤੁਹਾਡਾ ਬਹੁਤ ਧੰਨਵਾਦ। ਅਸੀਂ ਤੁਹਾਡੇ ਜਿਹੜੇ 2 ਕੁਐਸਚਨਸ ਨੋਟ ਕਰ ਲਏ, ਕੁਝ ਅਸੀਂ ਨੋਟ ਕੀਤੇ ਆਲਰੇਡੀ। ਅਸੀਂ ਕੋਸ਼ਿਸ਼ ਕਰਦੇ ਆ ਵੀ BCT ਦੇ ਪ੍ਰੈਜ਼ੀਡੈਂਟ ਨਾਲ ਗੱਲ ਕਰਕੇ ਰਾਈਟ 'ਤੇ ਗੱਲ ਕਰਾਈ ਜਾਵੇ। ਅਸੀਂ ਫਿਰ ਵੀ ਤੁਹਾਡੇ ਨਾਲ ਗੱਲ ਕਰਾਂਗੇ। ਤੁਸੀਂ ਪਲੀਜ਼ ਆਪਣਾ ਬੜੇ ਆਰਾਮ ਨਾਲ ਟਰੱਕ ਚਲਾਓ ਰੋਡ ਦੇ ਉੱਤੇ, ਕਿਉਂਕਿ ਹੁਣ ਤੁਸੀਂ ਵਾਪਸ ਕੈਲਗਰੀ ਤੋਂ ਕਲੋਨਾ ਲੋਡ ਲੈ ਕੇ ਆਉਣਾ। ਬੀ ਸੇਫ। ਆਪਣਾ ਜਿੱਥੇ ਤੁਸੀਂ ਡਰਾਈਵ BC ਦੇਖਦੇ ਹੈਗੇ ਆ, ਜਿੱਥੇ ਵੀ ਕਿਤੇ ਉਹ ਸਾਰਾ ਕੁਝ ਆਪਣਾ ਚੈੱਕ ਕਰਕੇ ਤੁਰੋ, ਤੇ ਪ੍ਰਮਾਤਮਾ ਕਰੇ ਸੁਖ ਸਵੇਲੇ ਆਪਣੇ ਪਰਿਵਾਰ 'ਚ ਪਹੁੰਚੋ। ਥੈਂਕ ਯੂ ਤੁਹਾਡਾ ਬਹੁਤ ਮੇਰਾ ਵੀਰ। ਠੀਕ ਹੈ, ਥੈਂਕ ਯੂ ਬ੍ਰਦਰ, ਥੈਂਕ ਯੂ। ਟੋਨੀ ਸਿੰਘ, ਆਪਾਂ ਨਾ ਦੇਖੇ ਜਦੋਂ ਹੁਣ ਇਹ ਜੀ ਹਾਲਾਤ ਆਪਣੇ ਤੇ ਆਉਂਦੇ ਹੈਗੇ, ਮੈਂ ਦੇਖਿਆ ਸੀ ਮੇਰੇ 2-3 ਦੋਸਤ ਵੀ ਨੇ, ਉਹ ਕਹਿੰਦੇ ਆਹ ਦੇਖੋ ਕੀ ਹੋ ਰਿਹਾ ਹੈਗਾ। ਸੋ ਕਾਫੀ ਨੂੰ ਇਹ ਪਤਾ ਕਿ ਜਦੋਂ ਆਪਣੇ ਕੁਝ ਹੁੰਦਾ ਹੈ ਸੋਸਾਇਟੀ ਕਮਿਊਨਿਟੀ ਆਪਣੀ ਇਕੱਠੀ ਹੁੰਦੀ ਹੈ, ਪਰ ਆਪਾਂ ਇਹ ਹਮੇਸ਼ਾ ਕਹਿੰਦੇ ਕਿ ਜਿਹੜੀ ਸਿੱਖੀ ਹੈਗੀ ਆ, ਬਹੁਤ ਬਿਲਕੁਲ ਜੀ, ਜਿਹੜਾ ਸਾਡਾ ਆਪਣਾ ਧਰਮ ਹੈਗਾ, ਸਾਡੇ ਅਸੂਲ ਨੇ। ਹੁਣ ਦੇਖੋ ਜੀ ਗੁਰਦੁਆਰੇ ਕਿੰਨੇ ਹੈਗੇ ਨੇ, ਉਹ ਕਹਿੰਦੇ ਅਸੀਂ ਖਾਣਾ ਤਿਆਰ ਕਰ ਰਹੇ ਨੇ, ਖਾਣਾ ਤਿਆਰ ਕਰਕੇ ਇਹਨਾਂ ਨੇ ਖਾਣਾ ਪਹੁੰਚਾਉਣਾ ਹੈਗਾ ਜਿਹੜੇ ਲੋਕੀ ਨਾ ਕਿ ਸਿਰਫ ਟਰੱਕਿੰਗ ਵਿੱਚ ਹੈਗੇ ਨੇ, ਜਿਹੜੇ ਬਾਕੀ ਆਮ ਤੌਰ ਤੇ ਕਮਿਊਨਿਟੀ ਵਿੱਚ ਨੇ, ਉਹਨਾਂ ਵਾਸਤੇ ਵੀ ਖਾਣਾ ਤਿਆਰ ਕਰ ਰਹੇ। ਸੋ ਅਸੀਂ ਬਹੁਤ ਧੰਨਵਾਦ ਕਰਦੇ ਨੇ ਜੋ ਕਿ ਆਪਣੀ ਕੌਮ ਹੈਗੀ ਆ ਜੀ, ਹਮੇਸ਼ਾ ਇਕੱਠੇ ਹੋ ਕੇ ਲੋਕਾਂ ਦਾ ਮਦਦ ਕਰਦੇ। ਸੋ ਬਹੁਤ ਧੰਨਵਾਦ ਤੁਹਾਡਾ। ਰੱਬ ਤੁਹਾਨੂੰ ਹਮੇਸ਼ਾ ਤੁਹਾਡੀ ਸੋਚ ਇਹੋ ਜਿਹੀ ਰੱਖੇ। ਸੋ ਵੈਰੀ ਗੁੱਡ ਨਿਊਜ਼। ਅਸੀਂ ਟਰਾਈ ਕਰ ਰਹੇ ਸੀ BCTA ਦੇ ਪ੍ਰੈਜ਼ੀਡੈਂਟ ਨਾਲ ਗੱਲ ਕਰਨ ਦੀ। ਮੇਰੇ ਖਿਆਲ 'ਚ ਗੋਡੀ ਜੀ ਹਾਲੇ ਲਾਈਨ ਤੇ ਆਏ ਨਹੀਂ ਹੋ। ਸੋ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਕਮਿਊਨਿਟੀ ਦੇ ਜਿਹੜੇ ਆਪਣੇ ਇੱਕ ਟਰੱਕਿੰਗ ਨਾਲ ਭਾਈਚਾਰੇ ਨਾਲ ਸੰਬੰਧਿਤ ਰਾਏ ਐਕਸਪ੍ਰੈਸ ਕੰਪਨੀ ਹੈਗੀ ਆ, ਉਹਨਾਂ ਦੇ CEO ਕਹਿ ਲਓ, ਪ੍ਰੈਜ਼ੀਡੈਂਟ ਕਹਿ ਲਓ, ਕਰਨੈਲ ਭਾਜੀ ਸਾਡੇ ਬਹੁਤ ਵਧੀਆ ਮਿੱਤਰ ਹਨ।
ਤੇ ਬੜਾ ਇਹੋ ਜਿਹੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਮੈਨੂੰ ਜਦੋਂ ਪਤਾ ਲੱਗਾ ਵੀ ਉਹ ਇਸ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰ ਰਹੇ ਤੇ ਟਰਾਈ ਕੀਤੀ, ਉਹਨਾਂ ਨੂੰ ਕੋਸ਼ਿਸ਼ ਕੀਤੀ ਗੱਲ ਕਰਨ ਦੀ ਵੀ ਭਾਜੀ ਦੱਸੋ ਕਿਸ ਤਰੀਕੇ ਨਾਲ ਅਸੀਂ ਅੱਗੇ ਜਾ ਰਹੇ। ਆਈ ਥਿੰਕ ਕਰਨੈਲ ਭਾਜੀ ਲਾਈਨ ਦੇ ਉੱਤੇ ਸਾਡੇ ਨਾਲ ਜੁੜ ਚੁੱਕੇ ਆ। ਕਰਨੈਲ ਭਾਜੀ, ਹੈਲੋ ਟਰਕਿੰਗ 'ਚ ਤੁਹਾਡਾ ਸਵਾਗਤ ਹੈ ਮੇਰਾ ਵੀਰ। ਹੈਲੋ, ਆਈ ਥਿੰਕ ਲਾਈਨ ਉਹਨਾਂ ਦੀ ਨਿਕਲ ਗਈ, ਕਿਉਂਕਿ ਇਹਨਾਂ ਨੇ ਆਪਣਾ ਡਾਕਟਰ ਸਾਹਿਬ ਇਹ ਕੀ ਕਰ ਰਹੇ ਆ ਇਸ ਟਾਈਮ, ਇਹਨਾਂ ਨੇ ਪ੍ਰਾਈਵੇਟ ਹੈਲੀਕਾਪਟਰਸ ਜਿਹੜੇ ਹੈਗੇ ਆ ਉਹ ਇੱਥੇ ਲੈਂਗਲੀ ਤੋਂ ਤੇ ਪਿਟ ਮੈਡੋਜ਼ ਤੋਂ ਚਾਰਟਰ ਪਲੇਨ ਲੈ ਕੇ, ਸਮਾਲ ਹੈਲੀਕਾਪਟਰਸ ਲੈ ਕੇ ਉਹ 'ਚ ਰਾਸ਼ਨ ਗੁਰਦੁਆਰਾ ਸਾਹਿਬ ਤੋਂ ਇਕੱਠੇ ਸਾਰਾ ਜਣਾ ਕਰਕੇ ਉੱਥੇ ਵਲੰਟੀਅਰਸ ਦੇ ਤੌਰ ਤੇ ਉੱਥੇ ਲੈ ਕੇ ਜਾ ਰਹੇ। ਇਹੀ ਆਪਾਂ ਗੱਲ ਕਰ ਰਹੇ ਸੀ। ਬਿਲਕੁਲ ਇਹੀ। ਕਰਨੈਲ ਭਾਜੀ, ਹੈਲੋ ਟਰਕਿੰਗ ਤੁਹਾਡਾ ਸਵਾਗਤ ਹੈ। ਤੁਹਾਡੀ ਆਵਾਜ਼ ਨਹੀਂ ਆ ਰਹੀ ਕਰਨੈਲ ਭਾਈ, ਸ਼ਾਇਦ ਤੁਹਾਡਾ ਮਾਈਕ ਥੋੜਾ ਜਿਹਾ ਮਿਊਟ ਨਾ ਹੋਇਆ ਹੋਵੇ, ਪਲੀਜ਼ ਚੈੱਕ ਕਰ ਲਓ। ਹੈਲੋ, ਮੇਰੇ ਖਿਆਲ ਉਹਨਾਂ ਦੀ ਮਾਈਕ ਦੀ ਪ੍ਰੋਬਲਮ ਆ ਰਹੀ ਹੈ, ਸ਼ਾਇਦ ਉਹ ਕੱਟ ਕੇ ਦੁਬਾਰਾ ਕੱਟ ਕੇ ਕਾਲ ਕਰ ਲਓ ਕਰਨੈਲ ਭਾਜੀ। ਪਰ ਇਹ ਡਾਕਟਰ ਸਾਹਿਬ ਤੁਸੀਂ ਕਮਿਊਨਿਟੀ ਦੀ ਗੱਲ ਕਰਦੇ ਸੀ, ਆਪਣੀ ਕੌਮ ਨੂੰ ਇੱਕ ਬਖਸ਼ਿਸ਼ ਹੀ ਆ। ਮੈਂ ਇੱਕ ਮੇਨ ਸਟ੍ਰੀਮ ਪੋਰਟਲ ਹੈਗਾ, ਉਹਦੇ ਵਿੱਚ ਜਿਹੜੀ ਡਿਜ਼ਾਸਟਰ ਤੇ ਪਾਰਟੀਕੂਲਰ ਗੱਲ ਚੱਲ ਰਹੀ, ਉਹਦੇ ਵਿੱਚ ਉਹ ਪੁੱਛ ਰਹੇ ਆ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹਨਾਂ ਨੇ ਕਿਹਾ ਵੀ ਇਸ ਪਾਰਟੀਕੂਲਰ ਕੌਮ ਨੂੰ ਇਹਨਾਂ ਦੇ ਹਾਰਟ ਇੰਨੇ ਵਧੀਆ ਵੀ ਜਿਹੜੇ ਇੰਨੇ ਬੰਦਿਆਂ ਦਾ ਫੂਡ, ਭੈਣਾਂ ਸਾਡੀਆਂ ਮਾਤਾਵਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਫੂਡ ਬਣਾ ਰਹੀਆਂ, ਔਰ ਜਿਹੜੇ ਵਲੰਟੀਅਰ ਭਾਈਚਾਰਾ ਜਿਹੜਾ ਆਪਣਾ ਉਹ ਉੱਠ ਕੇ ਉਹਨਾਂ ਦਾ ਫੂਡ ਪੈਕ ਕਰਕੇ ਕਿੰਨਾ ਵੱਡਾ ਕੰਮ ਕਰ ਰਹੇ। ਤੇ ਟੋਨੀ ਸਿੰਘ, ਗੱਲ ਇਹ ਵੀ ਬਹੁਤ ਵਧੀਆ ਕਿ ਐਸੇ ਜਿਹੜੀ ਸਿੱਖੀ ਦੀ ਕੌਮ ਹੈ ਉਹ ਇਹ ਨਹੀਂ ਦੇਖਦੀ ਅਸੀਂ ਕਿਹਦੀ ਮਦਦ ਕਰੇ, ਜਿਹਨੂੰ ਵੀ ਲੋੜ ਹੈਗੀ ਆ ਉਹਨਾਂ ਦੀ ਹਮੇਸ਼ਾ ਮਦਦ। ਦਰਵਾਜ਼ੇ ਸਾਰੇ। ਕਰਨੈਲ ਭਾਜੀ, ਤੁਹਾਡੀ ਆਵਾਜ਼ ਇੱਕ ਵਾਰੀ, ਤੁਹਾਡਾ ਸਵਾਗਤ ਹੈ। ਫਿਰ ਮੇਰੇ ਖਿਆਲ ਆਵਾਜ਼ ਤੁਹਾਡੀ ਆ ਰਹੀ ਹੈ ਹੁਣ ਸ਼ਾਇਦ। ਹਾਂਜੀ, ਦੇਖੋ ਤਾਂ ਠੀਕ ਹੈ। ਬਿਲਕੁਲ ਬਿਲਕੁਲ, ਥੈਂਕ ਯੂ ਤੁਹਾਡਾ ਬਹੁਤ ਬਹੁਤ। ਤੁਹਾਡਾ ਹੈਲੋ ਟਰਕਿੰਗ 'ਚ ਭਾਜੀ ਸਵਾਗਤ ਹੈ। ਤੁਸੀਂ ਜਿਸ ਤਰ੍ਹਾਂ ਬੜੇ ਪੁਰਾਣੇ ਸਾਡੇ ਮਿੱਤਰ ਆ, ਇਸ ਲਾਈਨ ਦੇ ਵਿੱਚ ਹੈਗੇ ਆ, ਤੁਸੀਂ ਪਲੀਜ਼ ਸਾਨੂੰ ਡਿਸਕ੍ਰਾਈਬ ਕਰੋ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਇਹਨੂੰ ਸਾਰੇ ਪ੍ਰੋਗਰਾਮ ਨੂੰ ਨੇਪਰੇ ਚਾੜਿਆ ਜੀ, ਤੇ ਕਿਸ ਤਰ੍ਹਾਂ ਕੰਮ ਕਰ ਰਹੇ ਹੋ ਸਾਰਾ। ਪਹਿਲਾਂ ਤਾਂ ਤੁਹਾਡੀ ਸਾਰੀ ਹੈਲੋ ਟੀਮ ਕੈਨੇਡਾ ਦਾ ਧੰਨਵਾਦ ਤੁਹਾਡਾ, ਤੁਸੀਂ ਸਾਰਾ ਪ੍ਰੋਗਰਾਮ ਇਸ ਬਾਰੇ ਰੱਖਿਆ, ਤੁਹਾਡਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਹੀ ਹੈ, ਜਿਸ ਤੋਂ ਸਾਨੂੰ ਪਤਾ ਲੱਗਾ, ਸਾਡੇ ਆਪ ਦਾ ਵੀ ਫਲੀਟ ਤੁਹਾਨੂੰ ਪਤਾ ਹੀ ਆ ਵੀ ਹੈਗਾ, ਜਿਵੇਂ ਸਾਡੇ ਉਹ ਸੀਗੇ ਬਾਹਰ। ਬਿਲਕੁਲ। ਅਸੀਂ ਉਹਨਾਂ ਨੂੰ ਵਾਪਸ ਲਿਆਉਣ ਲਈ ਸਾਰਾ ਯਤਨ ਕੀਤੇ, ਜਿੱਥੇ ਇੱਥੇ ਸੀਗੇ ਬੰਦੇ ਉਸ ਅਸੀਂ ਭੇਜਤੇ ਵਾਪਸ। ਅਜੇ ਇੱਕ ਸਾਡਾ ਟਰੱਕ ਅਜੇ ਕੈਮਲੂਪ ਆਲਰੇਡੀ ਸਟਕ ਹੈਗਾ ਨਹੀਂ। ਓਕੇ। ਤੋ ਜਦੋਂ ਤੋਂ ਸਾਨੂੰ ਪਤਾ ਲੱਗਾ, ਅਸੀਂ ਯਤਨ ਕਰ ਰਹੇ ਸੀਗੇ ਉਦੋਂ ਤੋਂ ਲੈ ਕੇ ਵੀ ਕਿਸ ਤਰੀਕੇ ਨਾਲ ਕਰੀਏ। ਫੂਡ ਦਾ ਵੀ ਪ੍ਰਬੰਧ ਕੱਲ ਸ਼ਾਮ ਤੱਕ, ਕੱਲ ਸਵੇਰ ਤੋਂ ਲੈ ਕੇ ਹੋ ਗਿਆ ਸੀਗਾ, ਪਰ ਸਾਨੂੰ ਉੱਥੇ ਸਾਧਨ ਨਹੀਂ ਸੀ ਮਿਲ ਰਿਹਾ ਵੀ ਕਿਸ ਤਰ੍ਹਾਂ ਅਸੀਂ ਉੱਥੇ ਲੈ ਕੇ ਜਾਈਏ। ਤੋ ਅਸੀਂ ਟਰਾਈ ਕੀਤੀ ਉੱਥੇ ਲੋਕਲ ਪੁਲਿਸ ਨਾਲ ਵੀ ਕੰਟੈਕਟ ਕਰਕੇ ਵੀ ਸਾਨੂੰ ਕਿਸ ਤਰ੍ਹਾਂ ਦੱਸੋ ਵੀ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ। ਠੀਕ ਹੈ। ਬੇਸਿਕਲੀ ਸਾਨੂੰ ਕਿਹਾ ਵੀ ਨੋ ਵੀ ਰੋਡ ਦਾ ਕੋਈ ਸਾਰੇ ਡਿਸਕਨੈਕਟ ਹੋ ਗਿਆ, ਵੀ ਸਾਡਾ ਕੋਈ ਲਿੰਕ ਹੈ ਨਹੀਂ, ਹੈ ਨਾ। ਤਾਂ ਉਸ ਤੋਂ ਬਾਅਦ ਫਿਰ ਉਹ ਏਅਰ ਨਾਲ ਉਹਨਾਂ ਦੱਸਿਆ ਵੀ ਏਅਰ ਰਾਹੀਂ ਤੁਸੀਂ ਲੈ ਕੇ ਆ ਸਕਦੇ, ਕੋਈ ਹੈਲੀਕਾਪਟਰ ਵਗੈਰਾ ਤੁਸੀਂ ਆਪਣਾ ਇੰਤਜ਼ਾਮ ਕਰ ਲਓ, ਹਨ। ਕਰਨੈਲ ਭਾਜੀ, ਫਿਰ ਤੁਸੀਂ ਹੈਲੀਕਾਪਟਰ ਕਿੱਥੋਂ ਰੈਂਟ ਕੀਤਾ, ਕਿੱਥੋਂ ਚਾਰਟਰ ਹੈਲੀਕਾਪਟਰ ਰੈਂਟ ਕੀਤੇ, ਤੇ ਕਿੱਥੋਂ ਲੈ ਕੇ ਕਿੱਥੇ ਤੱਕ ਜਾ ਰਹੇ ਆ, ਤੇ ਕਿੰਨੇ ਟ੍ਰਿਪ ਲੱਗ ਚੁੱਕੇ ਹਾਲ ਤੱਕ? ਇਹ ਸੋ ਫਾਰ ਜੀ, ਇਹ ਮੇਰੇ ਇੱਕ ਫਰੈਂਡ ਹੈਗੇ ਨੇ, ਆਪਣੇ ਭਾਈਬੰਦ ਧੀਰੇਂਦਰ ਸਿੰਘ ਬੜੈਚ। ਅੱਛਾ ਜੀ। ਉਹ ਆਪਣੇ ਉਹਨਾਂ ਕੋਲ ਆਪਦਾ ਵੀ 2 ਫਲੀਟ ਹੈ, 2 ਪਲੇਨ ਹੈਗੇ ਛੋਟੇ, ਆਪਣਾ ਉਹ ਸਿੱਖਦੇ ਵਗੈਰਾ। ਠੀਕ ਹੈ। ਉਹਨਾਂ ਨਾਲ ਮੈਂ ਕੀਤੀ ਵੀ, ਮੈਂ ਕਿਹਾ ਵੀਰ ਜੀ ਵੀ ਆਹ ਪ੍ਰੋਬਲਮ ਆ, ਵੀ ਤੁਸੀਂ ਸਾਡੀ ਹੈਲਪ ਕਰੋ, ਵੀ ਆਪਾਂ ਆਹ ਕੰਮ ਕਰਨਾ ਚਾਹੁੰਦੇ ਹਾਂ। ਠੀਕ ਹੈ। ਠੀਕ ਹੈ ਜੀ। ਉਹਨਾਂ ਦੇ ਹੋਰ ਕਨੈਕਸ਼ਨ ਸੀਗੇ, ਉਹਨਾਂ ਨੇ ਕਰਕੇ ਕੱਲ ਸਾਨੂੰ ਸ਼ਾਮ ਨੂੰ ਅਰਾਊਂਡ 9 o'clock ਰਾਤ ਨੂੰ ਸਾਨੂੰ ਇੱਕ ਕਨਫਰਮ ਹੋਇਆ ਵੀ ਸਕੋਮਸ ਤੋਂ ਗੋਰਾ ਇੱਕ ਉਹਨੇ ਸਾਨੂੰ ਹਾਂ ਕੀਤੀ ਵੀ ਮੈਂ ਤੁਹਾਡਾ ਲੈ ਕੇ ਜਾ ਸਕਦਾ ਸਮਾਨ। ਠੀਕ ਹੈ ਜੀ। ਤੋਂ ਉੱਪਰ ਉਹਦੀ ਕੈਪੈਸਿਟੀ ਬਹੁਤ ਥੋੜੀ ਸੀ। ਠੀਕ ਹੈ। ਇੱਥੇ ਵੈਸਟ ਕੋਸਟ ਹੈਗੇ ਆ ਪਾਇਲਟ ਗਰੁੱਪ, ਠੀਕ ਹੈ। ਉਹਨਾਂ ਨਾਲ ਸਾਡਾ ਕੱਲ ਦੁਪਹਿਰ ਤੋਂ ਹੀ ਸੀਗਾ। ਕੱਲ ਫਿਰ 10 ਵਜੇ ਰਾਤ ਨੂੰ ਉਹਨਾਂ ਨੇ ਵੀ ਸਾਨੂੰ ਗ੍ਰੀਨ ਲਾਈਟ ਕਰਤੀ ਵੀ ਅਸੀਂ ਵੀ ਕੱਲ ਤੁਹਾਡੇ ਵੀ ਅਸੀਂ ਕੋਈ ਜਿੰਨਾ ਵੀ ਸਮਾਨ ਤੁਸੀਂ ਭੇਜਣਾ, ਅਸੀਂ 4 ਤੋਂ ਟ੍ਰਿਪ ਅਸੀਂ ਤੁਹਾਡੇ ਲਾ ਦਾਂਗੇ। ਠੀਕ ਹੈ ਜੀ। ਤੇ ਇੱਕ ਪਹਿਲਾਂ ਜਿਹੜਾ ਹੈਗਾ ਆ ਉੱਥੋਂ ਗਿਆ ਪਿਟ ਮਿਡੋ ਤੋਂ ਉਹਨੇ ਫਲਾਈ ਕੀਤਾ, ਉਹ ਜਾ ਕੇ 2 ਜਗ੍ਹਾ ਤੇ ਉਹਨੇ ਸਰਵ ਕੀਤਾ। ਫਿਰ ਉਸ ਤੋਂ ਬਾਅਦ ਅਸੀਂ ਲੈਂਗਲੀ 에ਅਰਪੋਰਟ ਤੇ ਸਮਾਨ ਆਪਣਾ 5 ਟ੍ਰਿਪ ਅਸੀਂ ਉੱਥੋਂ ਲਾਏ ਹੈਗੇ ਅੱਜ। ਬਿਲਕੁਲ। ਠੀਕ ਹੈ। ਕੈਪੈਸਿਟੀ ਅਰਾਊਂਡ ਕੋਈ 1000 ਪਾਉਂਡ ਦੀ ਹੈਗੀ। ਸੋ ਕੁਛ ਵੈਦਰ ਅੱਜ ਕੁਛ ਖਰਾਬ ਹੋਣ ਕਰ ਬਿਲਕੁਲ, ਪਰ ਉੱਥੇ ਵੈਦਰ ਉਹਨਾਂ ਦਾ 에ਅਰਪਲੇਨ ਦਾ ਇਹਨਾਂ ਦਾ ਆਪਣਾ ਕੋਈ ਹੁੰਦਾ ਹਿਸਾਬ ਕਿਤਾਬ ਇਹ ਦੇਖਦੇ ਆ। ਸੋ 900 ਦੇ ਕਲੋਜ਼ ਇੱਕ ਵਾਰੀ ਲੈ ਕੇ ਜਾਂਦੇ ਸੀਗੇ। ਓਕੇ, ਠੀਕ ਹੈ। ਤੇ ਮੇਰੇ ਵੀਰ, ਆਪਣੇ ਕਿੰਨੇ ਕ ਟ੍ਰਿਪ ਲੱਗਣਗੇ ਟੋਟਲ? ਆਪਣੇ ਜੇ ਆਪਾਂ 1-2 ਦਿਨ ਲਾਈਏ, ਕਿੰਨੇ ਕ ਤੁਹਾਡੀ ਉਮੀਦ ਹੈਗੀ ਕਰਨ ਦੀ? ਅੱਜ ਸਾਡੇ ਟੋਟਲ ਜੀ ਇਥੋਂ ਲੈਂਗਲੀ ਤੋਂ 5 ਟ੍ਰਿਪ ਲੱਗੇ ਹੈਗੇ। ਠੀਕ ਹੈ।
ਪੈਟਮਿੰਟੋ ਤੋਂ ਲੱਗਾ ਹੈਗਾ, ਫਿਰ ਉਹ ਅਸੀਂ ਬੰਦ ਕਰਤਾ ਕਿਉਂਕਿ ਉਹਦੀ ਕੈਪੈਸਿਟੀ ਥੋੜੀ ਸੀ। ਠੀਕ ਹੈ ਜੀ। ਹੁਣ ਤੁਸੀਂ ਇਹ ਕੰਟੀਨਿਊ ਕਰ ਰੱਖੋਗੇ ਭਾਜੀ ਇਸ ਕੰਮ ਨੂੰ ਜਿੰਨਾ ਚਿਰ ਬੰਦੇ ਉੱਥੇ ਫਸੇ, ਜਿੰਨਾ ਚਿਰ ਪ੍ਰੋਪਰ ਨਹੀਂ ਪਹੁੰਚਦਾ, ਜਾਂ? ਹਾਂਜੀ ਨਹੀਂ, ਬਿਲਕੁਲ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ। ਆਪਣੀ ਕੋਡ ਦਾ ਅਸੀਂ ਸਾਡੇ ਕੋਲ ਤੋਂ ਜਿੰਨੀਆਂ ਲੋਕੇਸ਼ਨਾਂ ਸੀਗੀਆਂ ਕੋਡ ਉਹਨਾਂ ਕੋਲ ਅਸੀਂ ਨਫ ਜਿੰਨੇ ਸਾਡੇ ਸੰਪਰਕ ਸੀਗੇ, ਮੈਂ ਇਹ ਨਹੀਂ ਕਹਿਣਾ ਕਿ ਉੱਥੇ ਫੂਡ ਹਜੇ ਨਹੀਂ ਚਾਹੀਦਾ, ਫੂਡ ਚਾਹੀਦਾ, ਪਰ ਜਿਹੜੀ ਲੋਕੇਸ਼ਨਾਂ ਤੇ 4-5 ਲੋਕੇਸ਼ਨਾਂ ਸਾਡੇ ਕੰਟੈਕਟ ਹੈਗੀਆਂ ਉਹਨਾਂ ਕੋਲ ਫੂਡ ਨਫ ਹੋ ਗਿਆ। ਸਾਡੇ ਕੋਲ ਵੀ ਹਜੇ 2 ਟ੍ਰਿਪਾਂ ਦਾ ਫੂਡ ਪਿਆ। ਤੁਸੀਂ ਐਗਜ਼ੈਕਟਲੀ ਦੱਸੋ ਜੀ, ਲੈਂਗਲੀ ਜਦੋਂ ਤੁਸੀਂ ਚੌਪਰ ਲੈ ਕੇ ਜਾਂਦੇ ਤੇ ਕਿਹੜੀ ਜਗ੍ਹਾ ਤੇ ਜਾ ਕੇ ਉਤਰਦਾ ਹੈ ਜੀ ਇੱਕ ਲੋਕੇਸ਼ਨ ਤੇ ਜਾਂ ਮਲਟੀਪਲ ਲੋਕੇਸ਼ਨ ਤੇ ਜਾਂਦਾ ਚੌਪਰ? ਤੇ ਕਹਿ ਰਹੀ ਅਸੀਂ 에어ਪੋਰਟ ਤੇ ਹੋਪ ਵਾਲੇ 에어ਪੋਰਟ ਤੇ ਵੀ ਇੱਕ ਡਿਲੀਵਰ ਕੀਤਾ। ਠੀਕ ਹੈ। ਫਿਰ ਇੱਕ ਫਲਾਈਂਗ ਜੇ ਤੇ ਐਸਓ ਦਾ ਗੈਸ ਸਟੇਸ਼ਨ ਆ, ਇੱਕ ਪੈਟਰੋ। ਅੱਛਾ ਠੀਕ ਹੈ ਜੀ। ਉੱਥੇ ਵੀ ਤੇ ਇਹਨਾਂ ਦੇ ਜਗ੍ਹਾ ਤੇ 3 ਜਗ੍ਹਾ ਤੇ ਅਸੀਂ ਡਿਲੀਵਰ ਕੀਤਾ। ਓਕੇ, ਤੇ ਉੱਥੋਂ ਅੱਗੇ ਫਿਰ ਵਲੰਟੀਅਰ ਸੈੱਟ ਹੈ ਜੀ ਆਲਰੇਡੀ? ਗਾਂ ਸਾਡੀ ਉੱਥੇ ਟੀਮ ਹੈਗੀ ਆ, ਮੁੰਡਾ ਜਗਦੀਪ ਬੁੱਟਰ ਆ, ਉਹਦੇ ਨਾਲ ਉਹਨਾਂ ਕੋਲ ਪਿਕਅਪ ਹੈਗਾ। ਠੀਕ ਹੈ। ਈਵਨ ਘਰਾਂ ਦੇ ਵਿੱਚ ਜਿਹੜੇ ਨੇੜੇ ਘਰ ਉਹਨਾਂ ਦੇ ਸੰਪਰਕ ਅਸੀਂ ਉਹਨਾਂ ਨੂੰ ਕਿਹਾ ਵੀ ਫੂਡ ਹੈਗਾ ਤੇ ਵੀ ਤੁਸੀਂ ਉੱਥੇ ਵੀ ਪਹੁੰਚਦਾ ਕਰੋ। ਈਵਨ ਚਰਚ ਹੈ ਕਿ ਉੱਥੇ ਵੀ ਪਹੁੰਚਾਇਆ ਤੇ ਘਰਾਂ ਦੇ ਵਿੱਚ ਵੀ ਅਸੀਂ ਫੂਡ ਪਹੁੰਚਾਇਆ ਜੀ। ਕਰਨੈਲ ਭਾਜੀ ਇਹੋ ਹੀ ਐਸਓ ਟਰੱਕ ਸਟਾਪ ਆ ਜਿਹੜਾ ਫਲਾਈਂਗ ਜੇ ਦੇ ਬਿਲਕੁਲ ਆਪੋਜ਼ਿਟ ਆ, ਜਿਹੜਾ ਨਵਾਂ ਬਣਿਆ ਟਰੱਕ ਸਟਾਪ, ਉਹਦੀ ਗੱਲ ਕਰ ਰਹੇ ਨੇ? ਬਿਲਕੁਲ ਹਾਂਜੀ। ਜਿੱਥੇ ਟੈਸਲਾ ਦੇ ਜਿਹੜੇ ਬੰਦੇ ਜਾਂਦੇ, ਟੈਸਲਾ ਦੇ ਸੁਪਰ ਚਾਰਜਰ ਵਗੈਰਾ ਲੱਗੇ ਆ, ਸਿਰਫ ਆਪਣੇ ਬੰਦੇ ਨੂੰ ਪਤਾ ਲੱਗ ਜਾਓ ਥੋੜਾ ਜਿਹਾ, ਤਾਂ ਕਰਕੇ ਉੱਥੇ ਵੀ ਮੁੰਡੇ ਦਾ ਨੰਬਰ ਉਹ ਕਾਫੀ ਹੈਲਪ ਕਰ ਰਿਹਾ ਮੁੰਡੇ, ਉਹਨਾਂ ਕੋਲ ਪਿਕਅਪ ਸੀਗਾ ਤੇ ਉਹ ਆਪਣਾ ਉੱਥੇ ਲੋਕਲ ਵੱਖ-ਵੱਖ ਜਗ੍ਹਾ ਤੇ ਲਿਜਾ ਕੇ ਉਹ ਡਿਲੀਵਰ ਕਰ ਰਿਹਾ ਸੀ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ, ਪ੍ਰਮਾਤਮਾ ਤੁਹਾਨੂੰ ਉਦਮ ਬਖਸ਼ੇ ਤੇ ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਸਾਡੇ ਲਾਇਕ ਸਾਡੇ ਚੈਨਲ ਦੇ ਥਰੂ ਕੋਈ ਤੁਹਾਡੀ ਹੈਲਪ ਚਾਹੀਦੀ ਆ, ਤੁਹਾਨੂੰ ਹੈਲਪ ਚਾਹੀਦੀ, ਸਾਨੂੰ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੀ ਹੈਲਪ ਕਰ ਸਕੀਏ। ਹੋਰ ਵੀ ਕਿਸੇ ਤਰ੍ਹਾਂ ਦਾ ਮੈਸੇਜ ਅਗਰ ਤੁਸੀਂ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਮੀਡੀਆ ਵਾਸਟ ਹੋਣ ਕਰਕੇ ਜ਼ਿਆਦਾ ਬੰਦਿਆਂ ਤੱਕ ਇਨਫੋਰਮੇਸ਼ਨ ਪਹੁੰਚਦੀ, ਕੋਈ ਇਨਫੋਰਮੇਸ਼ਨ ਦੇਣੀ ਚਾਹੁੰਦੇ ਆ ਤਾਂ ਪਲੀਜ਼ ਸਾਨੂੰ ਦੱਸ ਦਿਓ। ਹਾਂਜੀ, ਇਹੀ ਆ ਸੰਪਰਕ। ਹੁਣ ਸਾਡੇ ਕੋਲ ਫੂਡ ਜਿੱਦਾਂ ਕੱਲ ਵਾਸਤੇ ਵੀ ਹੈਗਾ, ਮਿਲਕ ਬਹੁਤ ਪਿਆ, ਕੁੱਕੀ ਵਗੈਰਾ ਸਾਡੇ ਕੋਲ ਕੁੱਕੀਜ਼ ਹੈਗੀਆਂ, ਬਾਹਰ ਸਾਡੇ ਕੋਲ ਕਾਫੀ ਹੈਗੇ ਆਏ ਪਏ ਨੇ। ਸੋ ਉਸ ਕਰਕੇ ਹੁਣ ਜਿਹੜਾ ਸਾਡਾ ਨੈਕਸਟ ਹੈਗਾ ਆ ਕਿ ਸਾਨੂੰ ਕੰਬਲ ਚਾਹੀਦੇ, ਜਿੱਦਾਂ ਹੁਣ ਕੱਲ ਨੂੰ ਅਸੀਂ ਠੀਕ ਹੈ ਜੀ, ਠੀਕ ਹੈ, ਟ੍ਰਿਪ ਕੰਬਲ ਜਿਵੇਂ ਸੌਕਸਾਂ ਹੋ ਗਈਆਂ, ਕੰਬਲ ਵਗੈਰਾ ਹੋ ਗਏ, ਰਾਈਟ, ਗਲਵਜ਼ ਵਗੈਰਾ ਹੋ ਗਏ। ਠੀਕ ਹੈ। ਛੋਟੇ ਬੱਚਿਆਂ ਵਾਸਤੇ ਡੈਪਰ। ਤੇ ਕਿੱਥੇ ਡਿਲੀਵਰ ਕਰ ਸਕਦੇ ਜੀ ਜਿਹਨਾਂ ਨੇ ਆਪਾਂ ਨੇ ਕਰਨਾ, ਕਿਸੇ ਭੈਣ ਭਰਾ ਨੇ ਕੋਈ ਤੁਹਾਡੇ ਨਾਲ ਕੰਟੈਕਟ ਕਰਨਾ, ਆਪਣਾ ਕੋਈ ਕੰਟੈਕਟ ਨੰਬਰ ਛੱਡ ਦਿਓ ਜਾਂ ਕੋਈ ਸਾਨੂੰ ਦੱਸ ਦਿਓ ਵੀ ਕਿਹੜੀ ਜਗ੍ਹਾ ਤੇ ਸਰੀ ਦੇ ਵਿੱਚ ਆ ਕੇ ਉਹ ਡਿਲੀਵਰ ਕਰ ਸਕਦੇ ਆ? ਇੱਕ ਤਾਂ ਹਾਂਜੀ ਅਸੀਂ ਬਣਾਇਆ ਹੈਗਾ, ਸਵੇਰ ਨੂੰ ਅਸੀਂ ਸ਼ੁਰੂ ਕਰਨਾ ਹੈ 76 ਤੇ ਤਾਂ 132 ਤੇ ਓਕੇ ਆਫਿਸ ਹੈਗਾ ਉੱਥੇ। ਠੀਕ ਹੈ। ਬਾਕੀ ਲੈਂਗਲੀ 에어ਪੋਰਟ ਤੇ ਹੋਣਾ। ਤੁਸੀਂ ਆਪਣਾ ਨੰਬਰ ਪਲੀਜ਼ ਦੱਸ ਦਿਓ ਇੱਕ ਵਾਰੀ ਦਰਸ਼ਕਾਂ ਨੂੰ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਪਵੇ ਤਾਂ ਉਸ ਨੰਬਰ ਤੇ ਉਹ ਫੋਨ ਕਰਕੇ ਤੁਹਾਡੇ ਨਾਲ ਕੰਟੈਕਟ ਕਰ ਸਕੇ। ਹਾਂਜੀ 604 ਮੇਰਾ ਨੰਬਰ ਹੈਗਾ, 825 8521। ਠੀਕ ਹੈ। ਨੰਬਰ 604 724 4987। ਸੋ ਸਾਡੇ ਕੋਲ ਉੱਥੇ ਨੰਬਰ ਹੈਗੇ। ਹਾਂਜੀ, ਦੋ ਹੈ। ਥੈਂਕ ਯੂ ਕਰਨੈਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ। ਜਦੋਂ ਮਰਜ਼ੀ ਤੁਸੀਂ ਸਾਨੂੰ ਕਾਲ ਕਰ ਸਕਦੇ ਆ, ਇਹ ਚੈਨਲ ਤੁਹਾਡਾ ਆਪਣਾ ਚੈਨਲ ਹੈ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਹੈਲਪ ਕਰਦੇ ਆ, ਆਵਾਜ਼ ਤੁਸੀਂ ਬੁਲੰਦ ਕਰਦੇ ਆ, ਟਰੈਕਿੰਗ ਇਸ਼ੂ ਦੇ ਡਿਫਰੈਂਟ ਆਪਾਂ ਸੁਣਦੇ ਨੇ। ਤੁਹਾਡਾ ਸਾਰੀ ਦਿਲੋਂ ਬਹੁਤ ਧੰਨਵਾਦ ਆ ਤੁਹਾਡਾ। ਥੈਂਕ ਯੂ। ਵਾਹਿਗੁਰੂ ਵਾਹਿਗੁਰੂ ਖਾਲਸਾ ਜੀ ਫਤਿਹ। ਯਾਰ ਟੋਨੀ ਸਿੰਘ, ਗਾਇਨਾ ਆਪਾਂ ਗੱਲ ਇਹੀ ਕਹਿੰਦੇ ਆ ਕਿ ਜਿਹੜੇ ਲੋਕੀ ਹੁਣ ਆਪਣੇ ਟਾਈਮ ਕੱਢ ਕੇ ਲੋਕਾਂ ਦੀ ਮਦਦ ਕਰਦੇ, ਇਟ ਕੈਨਟ ਬੀ ਓਵਰਲੁਕਡ। ਇਟਸ ਵੈਰੀ ਵੈਰੀ ਗੁੱਡ। ਸੋ ਸਾਡੀ ਰਾਏ ਐਕਸਪ੍ਰੈਸ ਦੀ ਟੀਮ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਦਿੰਦੇ ਆ ਕਿ ਤੁਸੀਂ ਇੰਨਾ ਵਧੀਆ ਕੰਮ ਕਰਦੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਪੂਰੀ ਕਮਿਊਨਿਟੀ, ਤੁਸੀਂ ਆਪਣੀ ਕਮਿਊਨਿਟੀ, ਆਪਣੇ ਡੀਸੀ ਤੁਸੀਂ ਖਿਆਲ ਰੱਖਦੇ ਹੋ। ਹੁਣ ਆਪਣੇ ਨਾਲ ਜੁੜ ਚੁੱਕੇ ਨੇ। ਬਿਫੋਰ ਵੀ ਗੈਟ ਦਾ BCTA ਪ੍ਰੈਜ਼ੀਡੈਂਟ, ਲੈਟ ਮੀ ਆਪਣੇ ਸਪਾਂਸਰਾਂ ਦਾ ਦੱਸ ਦਈਏ, ਜਿਹੜੇ ਸਾਡੇ ਸਪਾਂਸਰ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਿਆ। ਓਸ਼ੀਅਨ ਟ੍ਰੇਲਰ, ਜਿਨ੍ਹਾਂ ਦੀਆਂ ਕੈਨੇਡਾ ਦੇ ਵਿੱਚ 8 ਲੋਕੇਸ਼ਨਾਂ ਹਨ ਤੇ ਟ੍ਰੇਲਰ ਕਿੰਗ ਵਜੋਂ ਉਹਨਾਂ ਨੂੰ ਜਾਣਿਆ ਜਾਂਦਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਟ੍ਰੇਲਰ ਲੈਣਾ, ਕੋਈ ਸੇਲ ਸਰਵਿਸ ਜਾਂ ਪਾਰਟਸ ਕੋਈ ਲੈਣੇ ਆ, ਤੁਸੀਂ ਓਸ਼ੀਅਨ ਟ੍ਰੇਲਰ ਤੇ ਕਿਸੇ ਲੋਕੇਸ਼ਨ ਤੇ ਜਾ ਕੇ ਫੋਨ ਕਰ ਸਕਦੇ ਆ। ਸਿਡ ਕੇ ਨੂੰ ਤੁਸੀਂ ਸਿੱਧਾ ਮਿਲਣਾ ਚਾਹੋ ਤਾਂ ਡੈਲਟਾ ਵਾਲੀ ਲੋਕੇਸ਼ਨ 'ਚ ਮਿਲ ਸਕਦੇ ਆ ਜਾ ਕੇ। ਉਸ ਤੋਂ ਬਾਅਦ ਤੁਹਾਡੇ ਐਕਮੀ ਟਰਾਂਸਪੋਰਟ ਦੇ ਗੋਲਡੀ ਹੋਰੀ ਕਹਿੰਦੇ ਆ ਵੀ ਸਾਨੂੰ ਡਰਾਈਵਰਸ ਤੇ ਓਨਰ ਆਪਰੇਟਰ ਦੀ ਲੋੜ ਹੈ। ਲੋਕਲ ਯਾਰਡ ਦੇ ਵਿੱਚ ਕੰਮ ਕਰਨ ਵਾਸਤੇ ਵੀ ਉਹਨਾਂ ਨੂੰ ਵਰਕਰਾਂ ਦੀ ਲੋੜ ਹੈ। ਅਗਰ ਤੁਸੀਂ ਆਪਣਾ ਕੈਰੀਅਰ ਐਜ਼ ਅ ਟਰੱਕ ਡਰਾਈਵਰ ਜਾਂ ਓਨਰ ਆਪਰੇਟਰ ਸ਼ੁਰੂ ਕਰਨਾ ਤਾਂ ਐਕਮੀ ਟਰਾਂਸਪੋਰਟ ਦੇ ਆ ਕੇ ਉਹਨਾਂ ਨੂੰ ਫੋਨ ਕਰ ਸਕਦੇ ਤੇ ਆਪਣਾ ਕੈਰੀਅਰ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਸਕਦੇ ਆ। ਟਰੱਕਸ ਟੂਗੇਦਰ ਫਿਊਲ ਕਾਰਡ, ਕਿਉਂਕਿ ਫਿਊਲ ਤੋਂ ਬਗੈਰ ਜਿਹੜਾ ਟਰੱਕ ਨਹੀਂ ਚੱਲਦਾ। ਤੁਸੀਂ ਆਪਣੇ ਫਿਊਲ ਦੇ ਵਿੱਚ ਕਿਸੇ ਤਰ੍ਹਾਂ ਦਾ ਡਿਸਕਾਊਂਟ ਚਾਹੁੰਦੇ ਆ, ਤੁਹਾਡੀ ਫਲੀਟ ਛੋਟੀ ਹੈ, ਵੱਡੀ ਹੈ, ਸਿੰਗਲ ਓਨਰ ਆਪਰੇਟਰ ਹੋ ਤੁਸੀਂ, ਤਾਂ ਤੁਸੀਂ ਟਰੱਕਸ ਟੂਗੇਦਰ ਫਿਊਲ ਕਾਰਡ ਨੂੰ ਫੋਨ ਕਰਕੇ ਆਪਣਾ ਫਿਊਲ ਕਾਰਡ ਲੈ ਸਕਦੇ ਆ। ਅਤੇ ਕੈਨੇਡਾ 'ਚ 150 ਤੋਂ ਵੱਧ ਲੋਕੇਸ਼ਨਾਂ ਹਨ
ਤੇ ਤੁਸੀਂ ਉਹਨਾਂ ਉੱਤੇ ਆਪਣੇ ਫਿਊਲ ਦੇ ਵਿੱਚ ਫਿਊਲ ਕਾਰਡ ਲੈ ਕੇ ਫਿਊਲ 'ਚ ਬਚਤ ਕਰ ਸਕਦੇ ਡਾਕਟਰ ਸਾਹਿਬ I think BCTA president he's with us you introduce him. Yeah, so Dave, you've heard so first of all, welcome Dave Earl to Hello Trucking again. You're a common face on the show, so again welcome to the show. And as you've heard from the people, I know that Punjabi might not be your first or second language, but the common thing that we're hearing is that a lot of the trucking community is pulling together to help those in need. So first of all, just your take on that, about the community pulling together to help out with what's going on in the Lower Mainland and the interior sections of BC. Hi Dave. Oh, maybe Dave is... I think Dave, maybe the computer's frozen, right? No, we can see him move, so Dave looks like he's okay. Dave, can you hear us? No, I think ਚਲੋ ਜਿੰਨਾ ਚਿਰ BCT ਵਾਲੇ ਡੇ ਆਉਂਦੇ ਆਪਾਂ ਉਹਨਾਂ ਨੂੰ 2-3 ਕੁਐਸਚਨਸ ਪੁੱਛਦੇ ਆਂ ਵੀ ਇੰਡਸਟਰੀ ਕਿੱਥੇ ਤੱਕ ਜਾ ਰਹੀ ਹੈ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਜਿਹੜੇ ਵਾਸ਼ਰੂਮ ਦੇ ਨਾਲ ਰਿਲੇਟਡ ਇਸ਼ੂ ਸੀਗੇ ਉਹ ਵੀ ਆਪਾਂ ਗੱਲ ਕਰਾਂਗੇ ਇਹਨਾਂ ਨਾਲ, ਕਿਉਂਕਿ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਹੈਲਪ ਕਰ ਰਹੀ ਹੈਗੀ ਆ, ਆਪਣੇ ਲੈਵਲ ਦੇ ਉੱਤੇ ਜਾ ਕੇ ਬਹੁਤ ਹੈਲਪ ਕਰ ਰਹੀ ਹੈ ਤੇ ਸਰਕਾਰ ਵੀ ਦੇਖੀਏ ਕੀ ਕਰ ਰਹੀ ਉਹਦੇ ਉੱਤੇ ਆਪਾਂ ਗੱਲ ਕਰਦੇ ਆ ਉਹਨਾਂ ਨਾਲ BCT ਨਾਲ, ਕਿਉਂਕਿ ਇਹ ਆਫੀਸ਼ੀਅਲ ਬੋਰਡ ਹੈਗਾ, ਇਹਨਾਂ ਕੋਲ ਸਾਰੀ ਫਸਟ ਹੈਂਡ ਇਨਫੋਰਮੇਸ਼ਨ ਕੱਟ ਸਕਦਾ। ਟੋਨੀ ਸਿੰਘ ਆਪਾਂ ਨਾ ਪਹਿਲਾਂ ਗੱਲਬਾਤ ਵੀ ਕਰਦੇ ਸੀ, ਜਿਹੜੀ ਹੁਣ BC ਨੇ ਡਿਕਲੇਅਰ ਕਰਤੀ ਸਟੇਟ ਆਫ ਐਮਰਜੈਂਸੀ, ਆਪਾਂ ਦੱਸ ਦਿਓ ਉਹਦਾ ਮਤਲਬ ਕੀ ਹੈਗਾ। ਸੋ ਜਿਹੜੀ ਸਟੇਟ ਆਫ ਐਮਰਜੈਂਸੀ ਆ, ਸਟੇਟ ਆਫ ਐਮਰਜੈਂਸੀ ਉਹਨੂੰ ਕਹਿੰਦੇ ਜਦੋਂ ਜਿਹੜੇ ਤੁਹਾਡੇ ਬੇਸਿਕ ਸਿਵਲ ਰਾਈਟਸ ਤੁਹਾਡੇ ਹੈਗੇ ਆ, ਤੁਹਾਨੂੰ ਮਿਲੇ ਹੋਏ ਹੈਗੇ ਆ, ਉਹ BC ਸਰਕਾਰ ਜਾਂ ਆਪਣੀ ਕੈਨੇਡੀਅਨ ਸਰਕਾਰ ਤੋਂ ਉਹ ਲੈ ਸਕਦੀ ਹੈ ਜੇ ਉਹਨਾਂ ਨੂੰ ਪਤਾ ਕਿ ਤੁਹਾਡੀ ਜਿਹੜੀ ਸੇਫਟੀ ਹੈਗੀ ਆ ਉਹ ਤੇ ਕੋਈ ਨਾ ਕੋਈ ਅਸਰ ਪੈ ਸਕਦਾ। ਸੋ ਜਿਹੜੀ ਐਮਰਜੈਂਸੀ ਹੈਗੀ ਇਟਸ ਨਾਟ ਅ ਬੈਡ ਥਿੰਗ, ਸਟੇਟ ਆਫ ਐਮਰਜੈਂਸੀ ਕਦੇ ਕਦੇ ਯੂਜ਼ ਕਰਦੇ ਹੈਗੇ, ਸੋ ਇਹਨਾਂ ਨੇ ਹੁਣ ਡਿਕਲੇਅਰ ਕਰਤੇ ਆ BC ਸਟੇਟ ਆਫ ਐਮਰਜੈਂਸੀ ਉਹਦੇ ਕਰਕੇ। ਸੋ Dave, can you hear us now? So yes, I can. I got you. Welcome Dave, welcome to Hello Trucking. So Dave, I'm not sure if you heard what we were saying before, but the first thing that you might have heard, and I was saying that maybe Punjabi is not your first or second language, but what we were talking about and we heard is that the community is pulling together. So Raya Express came on, said, hey, we've chartered planes and helicopters to deliver food to the affected areas. Just first of all, your take on that. I mean, it's a wonderful pulling together for the community. I mean, really, when you look at the reach out and what's happening, it's been extraordinary. And I so deeply wish we didn't have to even have these conversations. Absolutely. But it's an extraordinary event, and it's just heartwarming to see, what's happening. We've had reach outs from all around the province, from private citizens and organizations offering to take in drivers that are stuck where they don't want to be, hot meals, showers, you name it. And it's been really, really heartwarming. Now, Dave, when we always talk about the transport industry we're talking about right now, we always talk about how the supply chain gets affected. So you're the BCTA president. You know a lot more about this than we do. How has this devastation impacted the supply chain across BC? Yeah, it's a good question. I mean, it breaks down to a whole bunch of places. I mean, one of the things that we've been concentrating on is making sure that fuel and groceries and daily consumables are getting to every community, and by and large they are. The communities that have been evacuated, the ones where we've had significant people displaced, or the ones like Princeton that are blocked in by 2 different slides, we just can't get there, and so that's where some of the concern is. But there's a lot of work and a lot of progress going in to make sure that the essential goods that people need are getting there. Absolutely. I'm happy to report that there are, tonight there are about 1,000 people coming out of Hope. They've managed to punch through the debris field on the eastern blockage on Highway 7. The western blockage has been basically cleared to allow some level of traffic, one lane and alternating. The goal for the eastern blockage, they will be removing the 1,000 or so people who have been displaced that are trapped in Hope trying to get to the Lower Mainland. They're going to get out tonight. Good news, very good news. It's excellent. The highway will then again close, and they'll do some more work, and the intent is to have the highway open for emergency and essential goods movement only. I can't stress that enough. It's not reopened. It's just for those very, very narrowly defined moves. We're working with the ministry to figure out exactly what language that looks like, but it's not going to be anything even coming close to business as usual for some time. And we need to stress what Dave is saying right now is that when this is happening, we have to make sure that you're not going out there to go visit, to go see what's going on, to go take pictures. Stay at home, stay off the roads, and let the emergency vehicles do their job so that we can get back to some sort of normalcy a lot faster, or it's going to take a lot longer.
I completely agree, Jay. You couldn't say it better. The next piece that is intended to happen is Highway 3. Is intended to be open on Sunday for very limited, again, emergency and essential moves only. So again, those individuals that are stuck there should be able to get out. And emergency essential goods can get in. But very, very, very limited traffic. Okay, Dave, 1 second. Let me translate in Punjabi a little bit. Dave ਦੇ ਕਹਿਣ ਮੁਤਾਬਕ ਹਾਈਵੇ 3 ਜਿਹੜਾ ਉਹ ਸੰਡੇ ਤੱਕ ਖੁੱਲ ਜੂਗਾ ਤੇ ਉਹਨਾਂ ਨੇ ਵਨ ਸਾਈਡ ਲੇਨ ਖੋਲੀ ਹਾਲੇ ਸਿਰਫ ਐਸੈਂਸ਼ੀਅਲ ਸਰਵਿਸਿਜ਼ ਵਾਸਤੇ ਤੇ ਉਹ ਕਹਿੰਦੇ ਆ ਵੀ ਹਾਈਵੇ 5 ਜਿਹੜਾ ਕੋਕਾਹਾਲਾ ਹਾਈਵੇ ਹੈ ਤੇ ਹਾਈਵੇ 1 ਹੈ ਉਹਨੂੰ ਹਾਲੇ ਖੁੱਲਣ ਨੂੰ ਟਾਈਮ ਲੱਗੂਗਾ ਤੇ ਪਰ ਉਹ ਕੰਮ ਕਰ ਰਹੇ ਕਿਉਂਕਿ ਹਾਲੇ ਉਹਨਾਂ ਕੋਲ ਐਗਜ਼ੈਕਟ ਟਾਈਮ ਨਹੀਂ ਹੈ ਹਾਲੇ ਟੀਮਸ ਉਹਦੇ ਉੱਤੇ ਜਿਹੜੇ ਜਿਓਲੋਜੀਕਲ ਇੰਜੀਨੀਅਰ ਹੈ ਜੀਓਟੈਕ ਇੰਜੀਨੀਅਰ ਸਾਰੇ ਵਾਚ ਕਰ ਰਹੇ ਆ ਦੇਖੂਗੇ ਸਾਰਾ ਕਦੋਂ ਤੱਕ ਜਦੋਂ ਵੀ ਇਨਫੋਰਮੇਸ਼ਨ ਆਈ ਮਿਨਿਸਟਰੀ ਤੋਂ ਉਹ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਦਰਸ਼ਕਾਂ ਤੱਕ ਪਹਿਲਾਂ ਲੈ ਕੇ ਆਈਏ ਵਧੀਆ ਤਰੀਕੇ ਨਾਲ ਪਹੁੰਚਾਈਏ ਇਨਫੋਰਮੇਸ਼ਨ ਤਾਂ ਪਰ ਤੁਸੀਂ ਫੇਰ ਵੀ ਆਉਣ ਤੋਂ ਪਹਿਲਾਂ ਡਰਾਈਵ BC ਦੀ ਸਾਈਡ ਜ਼ਰੂਰ ਦੇਖਣੀ ਡੇਵ one question to you now as Jag asked you about the supply chain another thing is that if someone wants to come to Vancouver how would he come to Vancouver now? Through US? Because there is one... It depends where they are. It depends what they're driving. It depends the carrier they're working with. We've been working very closely for the past about 48 hours with Customs and Border Patrol, CBSA, with our federal counterparts. There's significant, very, very high-level meetings trying to come up with protocols so we can make in-transit moves. So carriers that are running can actually use the U.S. secondary routes or primary routes, as, if you will, as a detour. That work is progressing. We're hoping to have some clarity in terms of what CBP is looking for tomorrow. But it is not going to be anything approaching business as normal. Right. Go ahead, Jay. Now, is there any indication that we may have, I know everyone's going to be asking the question, we can't give it, but you work closely with the ministry. If someone's asking, hey, when do you think that things might get back to normal, can we give them some sort of a time frame? Could it be a week, 2 weeks? Because everyone's asking the same question. Yeah, so we got to talk about what normal looks like. When are we going to get back to the Coquihalla functioning as it did and having the choice of Highway 1 functioning, the Coquihalla functioning, Highway 3 functioning? Months. Okay. Minimum. Okay. The Coquihalla, the damage to that infrastructure is stupendous. It is unbelievable. So the work is going on now, and the difficulty is the damage that you see is the damage you can see. It's not the damage to the underlying substrate. Right. There's a phenomenal amount of work that has to happen, and so all levels of government are going to have to make some very, very difficult decisions in terms of what are we going to do and what does it look like. There's going to be repair work on Highway 3 where there doesn't appear to be damage, but they're trying to prevent further erosion when we have further events. So it's going to be seriously disrupted. The best thing for drivers that are there is, first off, get to a major center. Do not sit at the side of a road. Do not sit at a rest stop. Get to a town or a center with some level of services for you. Right. The goods that are coming will continue to flow. We're working with carriers. We're changing the supply chain. Carriers that can operate in the United States are able to do so, and they're using it as a bit of a detour route. Again, we'll hopefully get some good protocols in place to expand that pool of eligible carriers and drivers. The interior cities can be served from the east, so Alberta, Saskatchewan, we can pull from distribution centers there. So if a driver is out there and is in Kamloops, for example, the grocery shelves may look empty because of ridiculous panic buying. Absolutely. That's true. Goods are coming. And that's the thing, it's all coming. It's just going to take a few days. So Dave, now the roads are closed. So how about the rail transport? So rails are going on, so people can, so goods are moving or not yet? Not yet. Not yet. And we don't know. Yeah, and we don't know what that looks like in terms of the rail. We've had multiple meetings with our federal counterparts. We've had discussions, and neither CN nor CP can even give us an estimate of when they'll be able to give an estimate for a recovery. So if we say Lower Mainland, now it is cut down from whole country, is it right? Kind of. I hate being like that. There's limited access. I mean, again, there's going to be a bunch of carriers that'll be able to move east to west through the United States, and that's there.
The lower mainland, certainly in terms of our supplies, we can get them up from the United States. We can get them up through rail, BNSF. Right. So there's no need for goods shortage in the lower mainland. In terms of the communities that can be linked to other parts of Canada, we'll be fine that way. The difficulty is going to be trying to find a way to maintain that east-west goods movement, to support our economy, to get people home, and to begin to rebuild. That's going to be the real challenge. Now, Dave, we've had a really tough year. First, we had the fires burning in the summertime, which is just an astronomical effect. Now we've got this devastation as well. A lot of the truckers are also asking, hey, is there something that we can turn to in terms of support, whether it's financial or emotional? Can the BCTA talk on that? Like, is there a place that they can turn to for any type of emotional, financial support if they need? The short answer is there's nothing specific for truckers. Okay. There's nothing specific for drivers, but there are all the usual government programs in terms of income support. Okay. When we look at this, it'll be interesting to see how this all works out in the coming weeks. The goods are still going to have to move, and the difficulty is they're going to move really, really slowly. Right. Please don't hurt my dog. He's excited to have you at home, Dave. He is. I've been gone for 2 days. He's out of his mind. So it's going to move slowly. So we're going to need more, even though we're going to have less volume, we're going to need more drivers to move it. Right, exactly. So I don't know that we're going to see much in the way of labor disruption. There's going to be some short-term, income disruption. I can't see any way around that just because of all this chaos that we're living through. Right. On the emotional side, it's your community supports. It's the Gawaras. It is the community supports for psychological counseling. Okay. One of the things you left out of your list of misery, Jagger, that was the ongoing effect of the COVID pandemic. Oh, absolutely, absolutely. We've been living with this weight, and even though we talk about it and we're out in the community and our industry kept operating, there's a weight. And when we keep piling on all of these things that time after time after time, it takes a toll. Absolutely, absolutely. So it's really important that we talk about it. We say it out loud. We talk to our friends and family and say, I'm having a bad day. I'm having a tough time. Absolutely. Dave, it's really. And the most important thing is information, and we want to make sure that our viewers and listeners have the most up-to-date information. That's why we always ask you to come on, and we look forward to having you on hopefully next week as well. If you've got the time, we'd love to talk to you next Wednesday because we want to make sure they know what's going on, and let's hear from the horse's mouth versus from a third source like social media. I couldn't agree more, Jag. Happy to be on at any time. Perfect. And happy to loop you guys in. I think you'll probably get our articles, bulletins, and notices just to give a bit of notice. And as to what we're learning as we go. The best information, real-time information, is Drive BC. Perfect, yes. Even though it doesn't update, that tells you there's nothing to update. I can only appreciate how frustrating that can be. Absolutely. There are literally hundreds of people working diligently to get these routes reopened. It's just going to take a bit of time. Awesome. Dave, thank you so much again for your time. Always a pleasure. Anytime, gentlemen. Thank you so much. And we'll talk to you next week. Thank you so much. Thanks. Thank you. So again, Tony Singh, ਲੋਕਾਂ ਕੋਲ ਸਵਾਲ ਬਹੁਤ ਜ਼ਿਆਦਾ ਨੇ ਕਿ ਕਦੋਂ ਆਪਾਂ ਵਾਪਸ ਜਾ ਸਕਦੇ ਹੁਣ ਜਿਹੜੇ ਲੋਕਾਂ ਨੇ ਜਾਣਾ ਹੈਗਾ ਕਈ ਲੋਕੀ ਆਏ ਸੀ ਵੈਨਕੂਵਰ ਉਹ ਰਹਿੰਦੇ ਹੈਗੇ ਆ ਕੈਮਨੂਸ ਵਿੱਚ ਜਾਂ ਉਹ ਉੱਥੇ ਕੈਮਨੂਸ ਗਏ ਸੀ ਵੈਨਕੂਵਰ ਵਿੱਚ ਰਹਿੰਦੇ ਸੀ ਉਹਨਾਂ ਨੂੰ ਆਉਣ ਜਾਣ ਦਾ ਬਹੁਤ ਹੁਣ ਤਕਲੀਫ ਹੁੰਦੀ ਹੈ ਪਰ ਅਗੇਨ ਸਿਸਟਮ ਕੋਈ ਨਾ ਕੋਈ ਹੋਏਗਾ ਪਰ ਜਦੋਂ ਇਸ ਤਰ੍ਹਾਂ ਦੀ ਆਪਾਂ ਕਹਿੰਦੇ ਡੈਵਸਟੇਸ਼ਨ ਆਉਂਦੀ ਆ ਤੇ ਕੁਝ ਕਰ ਨਹੀਂ ਸਕਦੇ ਆਪਾਂ ਵੀ ਕੈਨਟ ਡੂ ਐਨੀਥਿੰਗ। ਡਾਕਟਰ ਸਾਹਿਬ ਮੈਂ ਖੁਦ ਇੱਕ ਵਾਰੀ ਇਸ ਤਰ੍ਹਾਂ ਦੇ ਸਟਾਰਮ 'ਚ ਫਸਿਆ ਸੀਗਾ। ਮੈਂ ਕੈਲਗਰੀ ਤੋਂ ਵੈਨਕੂਵਰ ਆ ਰਿਹਾ ਸੀਗਾ ਤੇ ਉਦੋਂ ਮਡ ਸਲਾਈਡਸ ਹੋ ਗਈਆਂ ਤੇ ਕਾਫੀ ਜ਼ਿਆਦਾ 4 ਦਿਨ ਵਾਸਤੇ ਹਾਈਵੇ ਬੰਦ ਰਿਹਾ। ਹਾਈਵੇ ਬੰਦ ਇੱਕ ਹੋਟਲ 'ਚ ਰੁਕਣਾ ਪਿਆ ਔਰ ਆਪਣੀ ਕਮਿਊਨਿਟੀ ਜਿਸ ਤਰ੍ਹਾਂ ਇਹਦੀ ਦਾਤ ਦੇਣੀ ਬਣਦੀ ਵੀ ਇੱਕ ਪਾਸੇ ਜਦੋਂ ਇਹੋ ਜਿਹੀ ਚੀਜ਼ ਆਉਂਦੀ ਤਾਂ ਆਪਣੀ ਕਮਿਊਨਿਟੀ ਰਾਹ ਖੋਲ ਦਿੰਦੀ ਬਾਹਾਂ ਫੈਲਾ ਕੇ ਹਰੇਕ ਬੰਦੇ ਦਾ ਸਾਥ ਦਿੰਦੀ ਹੈ। ਬਿਲਕੁਲ। ਪਰ ਉੱਥੇ ਹੋਟਲ ਰੇਟਸ ਜਿਹੜੇ ਸੀਗੇ ਜਿਹੜੇ ਨਾਰਮਲ $200 ਪਰ ਨਾਈਟ ਰੇਟ ਸੀ ਉਹ $600 ਪਰ ਨਾਈਟ ਤੱਕ ਰਹੇ। ਤਿੰਨ ਰਾਤਾਂ ਤੱਕ ਮੈਨੂੰ ਉਸ ਹੋਟਲ ਦੇ ਵਿੱਚ ਰਾਤ ਕੱਟਣੀ ਪਈ ਔਰ ਉਹਨਾਂ ਕੋਲ ਲਿਮਿਟਡ ਸੋਰਸਿਸ ਤਾਂ ਸੀਗੇ ਬਟ ਉਹਨਾਂ ਨੇ ਪ੍ਰਾਈਸ ਵੀ ਆਪਣੀ ਇੱਦਾਂ ਚੱਕ ਦਿੱਤੀ। ਮਤਲਬ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਈਵਨ ਕਿ ਮੈਰੀਟਰਗੇ ਟਾਊਨ ਦੇ ਵਿੱਚ ਤੁਹਾਡਾ ਉਹ ਹੋਮ ਟਾਊਨ ਹੈ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਨਾ। ਤੁਸੀਂ ਟੋਨੀ ਤੇ ਮੈਂ ਪਹਿਲਾਂ ਗੱਲ ਕਰਦੀ ਸੀ ਜਿਹੜਾ ਹੁਣ ਮੇਰਠ ਦਾ ਹੈਗਾ ਉਹ ਹੁਣ ਸਾਰਾ ਸ਼ਹਿਰ ਪੂਰਾ ਤਬਾਹ ਹੋ ਚੁੱਕਿਆ। ਉੱਥੇ ਹੁਣ ਕਹਿੰਦੇ ਜੇ ਵਾਪਸ ਜਾਣ ਵਾਸਤੇ ਕੋਈ ਨਹੀਂ ਕਹਿੰਦੇ 2 3 4 6 ਮਹੀਨੇ ਲੱਗ ਸਕਦੇ। ਵੀ ਡੋਂਟ ਨੋ ਐਨੀਥਿੰਗ ਅਰਾਊਂਡ ਉਹ ਜਿਹਾ ਸ਼ਹਿਰ ਜਿੱਥੇ ਅਸੀਂ ਪੜ੍ਹੇ ਸੀ ਸੋ ਜੰਮੇ ਤਾਂ ਅਸੀਂ ਨਹੀਂ ਸੀਗੇ ਉੱਥੇ ਪਰ ਮੈਂ ਉਸ ਸ਼ਹਿਰ ਵਿੱਚ ਘੱਟੋ ਘੱਟ 11 ਸਾਲ ਰਿਹਾ ਤੇ ਦੇਖਣ ਵਾਸਤੇ ਹੁਣ ਜਿਹੜੀ ਸੜਕਾਂ ਸੀ ਉੱਥੇ ਖੇਡਦੇ ਸੀਗੇ ਉਹ ਸਾਰੀਆਂ ਸੜਕਾਂ ਹੁਣ
ਵਾਸ਼ ਆਊਟ ਹੈ ਡਾਕਟਰ ਸਾਹਿਬ, ਇਟਸ ਜਸਟ ਆਲ ਗੋਨ ਤੇ ਬੜਾ ਦਿਲ ਨੂੰ ਦੁੱਖ ਲੱਗਦਾ ਹੈ ਯਾਰ ਇੱਥੇ ਇਹ ਜਿਹਾ ਹੁੰਦਾ ਹੈਗਾ। ਮੈਰਿਟ ਇਹੋ ਜਿਹਾ ਸਿਟੀ ਜਦੋਂ ਆਪਾਂ ਇੱਥੋਂ ਜਾਂਦੇ ਆ ਤੇ ਆਪਾਂ ਤਾਂ ਮੋਸਟਲੀ ਹਰ ਮਹੀਨੇ ਤਕਰੀਬਨ ਜਦੋਂ ਟ੍ਰਿਪ ਤੇ ਜਾਂਦੇ ਕੋਈ ਸਾਡੀ ਡਿਸਟ੍ਰੀਬਿਊਸ਼ਨ ਜਾਂ ਅਸੀਂ ਐਵਰੀ ਕਾਈਂਡ ਆਫ ਲੋਕਲ ਐਵਰੀ ਮੰਥ ਸਾਡਾ ਚੱਕਰ ਲੱਗਦਾ। ਉੱਪਰੋਂ ਟਾਊਨ ਤੋਂ ਦੇਖ ਲਓ ਵੀ ਥੱਲੇ ਮੈਰਿਟ ਆ ਗਿਆ ਨਾ, ਤੁਹਾਨੂੰ ਇਦਾਂ ਹੁੰਦਾ ਵੀ ਚਲੋ ਅਸੀਂ ਇੱਕ ਟਾਊਨ ਚ ਆ ਗਏ, ਅੱਧਾ ਪੌਣਾ ਘੰਟਾ ਤੁਸੀਂ ਆਪਣਾ ਖਾ ਕੇ ਜਦੋਂ ਹੁਣ ਪਿਕਚਰਸ ਦੇਖਦੇ ਹਾਂ ਤਾਂ ਲੁਕਸ ਲਾਈਕ ਇਟਸ ਦੇयर इज नथिंग लेफ्ट इन द टाउन, ਬਿਲਕੁਲ ਟੋਨੀ ਸਿੰਘ, देयर इज नथिंग लेफ्ट इन द टाउन। ਉਮੀਦ ਹੈ ਗਾਹਾਂ ਜਾ ਕੇ ਹੁਣ ਐਟਲੀਸਟ ਜਿਹੜੇ ਸ਼ਹਿਰ ਨੂੰ ਕੋਈ ਨਾ ਕੋਈ ਤਸੱਲੀ ਮਿਲੇ, ਜਿਹੜੇ ਲੋਕੀ ਉੱਥੇ ਵਾਪਸ ਘਰ ਜਾਣਾ ਚਾਹੁੰਦੇ ਨੇ ਉਹਨਾਂ ਤਸੱਲੀ ਮਿਲੇ। ਸੋ ਹੋਪਫੁਲੀ ਸੂਨ। ਪਰ ਆਪਾਂ ਇਹ ਵੀ ਕਹਿ ਦਈਏ ਕਿ ਜਿਹੜੇ ਹੁਣ ਫਾਰਮਰਸ ਨੇ ਚਲੋ ਉਹਨਾਂ ਵਾਸਤੇ ਆਪਣੇ ਤੇ ਜਿਹੜਾ ਬੜਾ ਦੁੱਖ ਹੈ, ਪਰ ਕਾਫੀ ਹੁਣ ਜਿਹੜੇ ਜਾਨਵਰ ਨੇ ਉੱਥੇ ਰਹਿੰਦੇ ਨੇ ਉਹਨਾਂ ਦੀ ਬਹੁਤ they're dead too, ਉਹਨਾਂ ਦੀ ਮੌਤ ਹੋ ਚੁੱਕੀ ਹੈ। ਸੋ ਇਟਸ ਅਗੇਨ ਇਟਸ ਐਨ ਓਵਰਆਲ ਟ੍ਰੈਜੇਡੀ ਆਪਾਂ ਕਹਿ ਸਕਦੇ ਹਾਂ। ਪਰ ਅਗੇਨ ਗਾਹਾਂ ਜਾ ਕੇ ਕੁਝ ਮਹਾਮਾਰੀ ਵੀ ਫੈਲ ਸਕਦੀ ਡਾਕਟਰ ਸਾਹਿਬ ਜੇ ਕੋਈ ਕੱਲ ਨੂੰ ਜੇ ਪ੍ਰੋਪਰ ਬਿਮਾਰੀ ਕੋਈ ਫੈਲ ਸਕਦੀ। ਇਸ ਕਰਕੇ ਕੋਸ਼ਿਸ਼ ਇਹੀ ਹੈ ਵੀ ਪਰਮਾਤਮਾ ਕਰੇ ਸਾਰਾ, ਕਿਉਂਕਿ ਹਾਲੇ ਤਾਂ ਇਹ ਸਾਲ ਇਦਾਂ ਦੇ ਚੜ੍ਹੇ ਹੈਗੇ ਆ, ਟਾਈਮ ਇਦਾਂ ਦਾ ਕੋਵਿਡ ਚੋਂ ਨਿਕਲੇ ਆਪਾਂ ਹੁਣ ਇਧਰਲੇ ਪਾਸੇ ਆ ਗਏ, ਕੁਛ ਨਾ ਕੁਛ ਇਸ ਤਰ੍ਹਾਂ ਦਾ ਚੱਲ ਰਿਹਾ। ਸੋ ਇਸ ਟਾਈਮ ਨੂੰ ਸਾਨੂੰ ਬੜੇ ਤਰੀਕੇ ਦੇ ਨਾਲ ਇਸ ਚੋਂ ਲੰਘਣਾ ਪੈਣਾ। ਬਿਲਕੁਲ ਜੀ। ਤੇ ਟਰੱਕਿੰਗ ਭਾਈਚਾਰਾ ਜਿਹੜਾ ਸਾਡੀ ਫਰੰਟ ਲਾਈਨ ਕਮਿਊਨਿਟੀ ਆ, ਅੱਜ ਮੈਂ ਕਈ ਮੇਨ ਸਟ੍ਰੀਮ ਸਟੇਸ਼ਨ ਨੂੰ ਦੇਖ ਰਿਹਾ ਸੀਗਾ, ਸੁਣ ਰਿਹਾ ਸੀ ਰਿਪੋਰਟਰਸ ਦੀ ਗੱਲ ਵੀ, ਉਹ ਵੀ ਮੰਨਦੇ ਆ ਵੀ ਟਰੱਕਰਸ ਜਿਹੜੇ ਹੈਗੇ ਸਾਡੀਆਂ ਸ਼ੈਲਫਸ ਨੂੰ ਭਰਦੇ ਆ, ਉਹ ਰੈਕੋਗਨਾਈਜ਼ ਤਾਂ ਉਹਨਾਂ ਨੂੰ ਕਰਦੇ ਆ। ਇਹਨਾਂ ਦਿਨਾਂ ਦੇ ਵਿੱਚ ਟਰੱਕਰਸ ਦੀ ਬਹੁਤ ਹੀ ਯਾਦ ਆਉਂਦੀ ਹੈ। ਉਹੀ ਹੈ ਨਾ ਵੀ ਟਰੱਕ ਜ਼ੀਰੋ ਟੂ ਹੀਰੋ ਟੂ ਜ਼ੀਰੋ ਝਟ ਕਰਨ ਦੇ, ਪਰ ਜਦੋਂ ਸਾਰਾ ਜ਼ੀਰੋ ਨਹੀਂ ਹੈਗਾ, ਪਰ ਹੁਣ ਜ਼ੀਰੋ ਨਹੀਂ ਹੈਗੇ। ਆਪਾਂ ਨਹੀਂ ਕਹਿਣਾ ਚਾਹੁੰਦੇ ਕਿ they're not zero, ਡਾਕਟਰ ਸਾਹਿਬ ਉਹ ਹੀਰੋ ਹੈ ਤੇ ਰੱਬ ਉਹਨਾਂ ਨੂੰ ਹੀਰੋ ਹੀ ਰੱਖੇ, ਪਰ ਇਹਨਾਂ ਨੂੰ ਮਿਨਿਸਟਰੀ ਨੂੰ ਉਹਨਾਂ ਦੀ ਹੁਣ ਹੈਲਪ ਕਰਨੀ ਚਾਹੀਦੀ ਹਰ ਪਾਸਿਓਂ, ਤਾਂ ਕਿ ਉਹ ਜਿਹੜੇ ਬੰਦੇ ਉੱਥੇ ਸਟਕ ਹੈ ਤੇ ਪਲੱਸ ਰੂਟੀਨ ਦੇ ਹੁਣ ਤੁਸੀਂ ਸਿੱਧਾ ਡੇਵ ਨੂੰ ਕੁਐਸਚਨ ਪੁੱਛਿਆ ਵੀ ਉਹਨਾਂ ਨੂੰ ਕੁਝ ਮੁਆਵਜ਼ਾ ਮਿਲੂਗਾ, ਉਹ ਕਹਿੰਦੇ ਨਹੀਂ ਕੁਝ ਨਹੀਂ, ਉਹਨਾਂ ਵਾਸਤੇ ਕੁਝ ਨਹੀਂ ਹੈਗਾ ਹਾਲੇ ਤੱਕ। ਆਪਾਂ ਉਮੀਦ ਕਰਦੇ ਹਾਂ ਵੀ ਗਵਰਨਮੈਂਟਸ ਜਿਹੜੀਆਂ ਟਰਾਂਸਪੋਰਟ ਮਿਨਿਸਟਰੀਜ਼ ਹੈਗੀਆਂ, ਕਿਉਂਕਿ ਜਿਹੜੇ BC ਅਲਬਰਟਾ ਦੀ ਲੇਨ ਹੈਗੀ ਆ, ਬਹੁਤ ਸਾਰੀ ਸੈਂਕੜੇ ਕੰਪਨੀਆਂ ਜਿਹੜੀਆਂ ਹੈਗੀਆਂ ਉਸ ਲੇਨ ਤੇ ਬੈਠੀਆਂ ਤੇ ਉਹਨਾਂ ਦੇ ਜਿਹੜੇ ਇਨਕਮ ਸੋਰਸਿਸ ਜਿਹੜੇ ਆ ਉਹ ਆਲਮੋਸਟ ਅੱਧੇ ਰੈਜ਼ੀਡੈਂਟ ਡਾਕਟਰ ਸਾਹਿਬ ਉਹਨਾਂ ਦੀ ਰੋਜੀ ਰੋਟੀ। ਭਾਈ ਸਾਹਿਬ ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ ਕਿ ਜੇ ਆਪਾਂ ਜੋ ਮਰਜ਼ੀ ਕਹੀ, ਜਿੱਥੇ ਤੱਕ ਹੁਣ ਮੈਂ ਚਲੋ ਆਪਾਂ ਰੀਅਲਿਸਟਿਕ ਦੀ ਗੱਲ ਕਰਦੇ ਹੈਗੇ ਆ, ਗਵਰਨਮੈਂਟ ਨੇ ਸਿਰਫ ਸਰਕਾਰ ਨੇ ਸਿਸਟਮ ਦੇ ਦਿੱਤਾ ਜਿੱਥੇ ਤੁਹਾਨੂੰ ਪਤਾ ਕਿ ਉਹ ਕਰ ਸਕਦੇ, ਹੁਣ ਹਰ ਇੱਕ ਜਗ੍ਹਾ ਵਿੱਚ ਨਹੀਂ ਕਰ ਸਕਦੇ। ਸੋ ਜਿਹੜੇ ਹੁਣ ਆਪਣੇ ਭੈਣ ਭਰਾ ਹੈਗੇ ਨੇ, ਤੁਹਾਨੂੰ ਇਹ ਵੀ ਅਸੀਂ ਹੁਣ ਸਲਾਹ ਦਿੰਦੇ ਹਾਂ ਕਿ ਜੇ ਤੁਹਾਡੇ ਕੋਲ ਨਹੀਂ ਹੈਗਾ ਹੁਣ ਤੱਕ, ਤੁਸੀਂ ਕੋਈ ਨਾ ਕੋਈ ਆਪਣੀ ਇੰਸ਼ੋਰੈਂਸ ਕਰਾਓ ਜਿੱਥੇ ਤੁਸੀਂ ਆਪਣਾ ਬਚਾਵਾ ਕਰ ਸਕਦੇ ਹੋ। ਜੇ ਬਾਈ ਚਾਂਸ ਇਹੋ ਜਿਹੇ ਹਾਲਾਤ ਦੁਬਾਰਾ ਫਿਰ ਕਦੇ, ਤੁਸੀਂ ਐਟਲੀਸਟ ਆਪਣੇ ਇੰਸ਼ੋਰੈਂਸ ਰਾਹੀਂ ਤੁਸੀਂ ਆਪਣੀ ਕੋਈ ਨਾ ਕੋਈ ਇਨਕਮ ਬਚਾ ਸਕਦੇ ਹੋ। ਪਰ ਡਾਕਟਰ ਸਾਹਿਬ ਇੱਥੇ ਉਹ ਬੰਦੇ ਫਾਇਦੇ 'ਚ ਰਹਿ ਗਏ ਜਿਨ੍ਹਾਂ ਨੇ ਆਪਣੀ ਇਨਕਮ ਰਿਪਲੇਸਮੈਂਟ ਇੰਸ਼ੋਰੈਂਸ ਕਰਾਈ ਹੋਈ ਹੈ। ਬਟ ਐਨੀਵੇ ਥੈਂਕ ਯੂ ਤੁਹਾਡਾ ਬਹੁਤ ਬਹੁਤ ਡਾਕਟਰ ਸਾਹਿਬ। ਤੇ ਅੱਜ ਦੇ ਗੈਸਟ ਵੀ BCTA ਨੇ ਵੀ ਆਪਾਂ ਨੂੰ ਕਾਫੀ ਇਨਫੋਰਮੇਸ਼ਨ ਦਿੱਤੀ ਵਧੀਆ। ਤੇ ਟੋਨੀ ਹੁਣ ਇਸ ਤੋਂ ਬਾਅਦ ਆਪਾਂ ਚੱਲੀਏ ਆਪਣੇ ਫੇਵਰਿਟ ਟੌਪਿਕ ਤੇ। ਪਹਿਲਾਂ ਅਸੀਂ ਇੱਥੋਂ ਤੋਂ ਮਾਫੀ ਚਾਹੁੰਦੇ ਆ ਜਿਹੜੇ ਆਪਣੇ ਦੇਖਣ ਵਾਲੇ, ਕਿਉਂਕਿ ਅਸੀਂ ਅੱਜ ਟਾਈਮ ਤੋਂ ਥੋੜਾ ਗਾਹਾਂ ਲੰਘ ਪਏ ਨੇ। ਪਰ ਅਗੇਨ ਜਿਹੜੀ ਅੱਜ ਦੀ ਸਟੋਰੀ ਹੈਗੀ ਬਹੁਤ ਸਾਰਿਆਂ ਵਾਸਤੇ ਜ਼ਰੂਰੀ ਹੈ ਕਿ ਪਤਾ ਕਰਨ ਵਾਸਤੇ ਕਿ ਕਹਾਂ ਜਾ ਕੀ ਹੋਣਾ ਹੈਗਾ। ਸੋ ਉਸ ਤੇ ਕਰਕੇ ਥੋੜਾ ਟਾਈਮ ਸਾਨੂੰ ਵੱਧ ਲੱਗ ਗਿਆ ਸਰ, ਸਾਡੇ ਕੋਲ ਸਿਰਫ 6-7 ਮਿੰਟ ਰਹਿ ਗਏ ਨੇ। ਪਰ ਨਾਲ ਦੀ ਨਾਲ ਆਪਾਂ ਕਹਿ ਦਈਏ ਤੁਹਾਨੂੰ ਜਿਹੜੀ ਹੁਣ ਆਪਣੀ ਅਗਲੀ ਰਿਵਿਊ ਆ ਰਹੀ ਹੈਗੀ ਆ ਆਟੋ ਰਿਵਿਊ, ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਟੋਯੋਟਾ ਜੋ ਕਿ ਆਪਣੀ ਨਾਰਥ ਅਮਰੀਕਾ, ਆਪਣੇ ਦੁਨੀਆ ਦੀ ਮੰਨੀ ਪ੍ਰਮੰਨੀ ਕੰਪਨੀ, ਉਹਨਾਂ ਨੇ ਇੱਕ ਨਵੀਂ ਗੱਡੀ ਕੱਢੀ ਹੈ ਤੇ ਇਹ ਅਸੀਂ ਚਲਾਉਣ ਵਾਸਤੇ ਗਏ ਸੀ ਕੁਬੈਕ 2 ਹਫ਼ਤੇ ਪਹਿਲਾਂ। ਪਹਿਲੇ ਅਸੀਂ ਸੀਗੇ ਕੈਨੇਡਾ ਵਿੱਚ ਚਲਾਉਣ ਵਾਸਤੇ। ਸੋ ਇਹ ਹੈਗੀ ਆਪਣੀ ਬ੍ਰੈਂਡ ਨਿਊ ਟੋਯੋਟਾ ਕਰੋਲਾ ਕ੍ਰਾਸ ਦਾ ਮਤਲਬ ਹਮੇਸ਼ਾ ਹੀ ਹੁੰਦਾ ਕਿ ਇਹ ਗੱਡੀ ਤੁਸੀਂ ਸੜਕ ਤੇ ਜਾਂ ਤੁਸੀਂ ਆਫ ਰੋਡ ਵੀ ਲੈ ਕੇ ਜਾ ਸਕਦੇ ਹੋ। ਸੋ ਇਹ ਹੈਗੀ ਟੋਯੋਟਾ ਦੀ ਸਬ ਕੰਪੈਕਟ SUV ਕਹਿ ਲਿਓ ਟੋਨੀ ਸਿੰਘ, ਇਟਸ ਅ ਵੈਰੀ ਗੁੱਡ ਥਿੰਗ। ਕਰੋਲਾ ਦਾ ਨਾਂ ਰੱਖਿਆ ਇਹਨਾਂ ਨੇ, ਕਹਿੰਦੇ ਜਿਹੜੇ ਕਰੋਲਾ ਹੈਗੀ ਹੈ ਉਹ ਸਾਡੀ ਬਹੁਤ ਦੁਨੀਆ ਦੀ ਪਪੂਲਰ ਗੱਡੀ ਹੈ। ਸੋ ਇਹਨਾਂ ਨੇ ਇਹ ਜਿਹੜੀ ਕ੍ਰਾਸ ਹੈਗੀ ਹੈ ਇਹ ਟੋਯੋਟਾ ਦੀ ਕਰੋਲਾ ਦੇ ਪਲੇਟਫਾਰਮ ਤੇ ਉਹੀ ਬਣਾਈ ਹੈ। ਮੇਰੇ ਹਿਸਾਬ ਨਾਲ ਜਿਹੜੀ ਸਬ ਕੰਪੈਕਟ SUV ਕੈਟਾਗਰੀ ਬਹੁਤ ਹੁਣ ਕੰਪੈਰੀਟਿਵ ਹੋ ਚੁੱਕੀ ਹੈ। ਦਿਸ ਗੱਡੀ ਇਜ਼ ਵੈਰੀ ਗੁੱਡ ਲੁਕਿੰਗ, ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈਗੀ ਆ, ਅੱਗੇ ਪਿੱਛੋਂ ਪਾਸੇ ਤੇ ਗੱਡੀ ਬਹੁਤ ਸੋਹਣੀ ਬਣਾਈ ਹੈ। ਬੇਸ਼ੱਕ ਤੁਸੀਂ ਕੋਈ ਵੀ ਐਂਗਲ ਤੋਂ ਦੇਖ ਲਓ। ਜੇ ਆਪਾਂ ਅੰਦਰ ਜਾ ਕੇ ਦੇਖੀਏ ਟੋਨੀ ਸਿੰਘ, ਅਗੇਨ ਸਭ ਨੇ ਦੇਖਣਾ ਯਾਰ ਅੰਦਰੋਂ ਜੇ ਟੋਯੋਟਾ ਬਾਹਰੋਂ ਵਧੀਆ ਹੈਗੀ, ਅੰਦਰੋਂ ਵੀ ਕਿਸ ਤਰ੍ਹਾਂ ਦੀ, ਉਹ ਅੰਦਰੋਂ ਵੀ ਬਹੁਤ ਸੋਹਣੀ ਹੈ, ਸਿੰਪਲ ਬਣਾਈ ਹੈ। ਇਹ ਕਹਿੰਦੇ ਕਿ ਅਸੀਂ ਨਾ ਕੋਈ ਬਹੁਤ ਜ਼ਿਆਦਾ ਗੈਜਟ ਲਾਉਣੇ ਨੇ, ਨਾ ਅਸੀਂ ਬਹੁਤ ਜਾ ਕੇ ਜਿਹੜੀ ਟੈਕਨੋਲੋਜੀ ਜ਼ਿਆਦਾ ਤੁਹਾਨੂੰ ਨਹੀਂ ਦੇਣਾ ਚਾਹੁੰਦੇ ਹੈਗੇ, ਪਰ ਈਜ਼ੀ ਯੂਜ਼ ਕਰਨ ਵਾਸਤੇ। ਹਾਂ, ਬਹੁਤ ਕੰਪਲਿਕੇਸ਼ਨ ਕੁਝ ਨਹੀਂ ਹੈਗੇ ਵੀ ਆਹ ਵੀ ਬਟਨ ਲੱਗਾ, ਵੈਰੀ ਈਜ਼ੀ, ਐਵਰੀਥਿੰਗ ਵਰਕਸ ਸੋ ਈਜ਼ੀਲੀ। ਜਿੰਨੇ ਵੀ ਐਸੇ ਜਰਨਲਿਸਟ ਅਸੀਂ ਉੱਥੇ ਗਏ ਸੀ ਚਲਾਉਣ ਵਾਸਤੇ, ਸਾਰਿਆਂ ਨੇ ਕਿਹਾ ਕਿ ਯਾਰ ਅੰਦਰੋਂ ਇੰਨੀ ਸਿੰਪਲ ਲੁਕਿੰਗ ਗੱਡੀ ਹੈ, ਪਰ ਤੁਹਾਡੇ ਸਾਰੀਆਂ ਚੀਜ਼ਾਂ ਤੁਹਾਡੇ ਵਾਸਤੇ ਤੁਹਾਨੂੰ ਇੱਥੇ ਮਿਲਦੀਆਂ। ਅਗੇਨ ਸਿੰਪਲ ਡਿਜ਼ਾਈਨ ਹੈਗਾ, ਡੈਸ਼ ਬਹੁਤ ਸੋਹਣਾ ਲੱਗਦਾ ਤੁਹਾਨੂੰ, ਵੱਡੀ ਤੁਹਾਨੂੰ ਸਕਰੀਨ ਹੈ, ਐਂਡਰੋਇਡ ਆਟੋ, ਐਪਲ ਕਾਰਪਲੇ ਦੋਨੇ ਤੁਹਾਨੂੰ ਵਿੱਚ ਹੈਗੇ ਨੇ, ਗੀਅਰ ਸ਼ਿਫਟਰਸ ਇਨ ਦ ਰਾਈਟ ਸਪਾਟ, ਹੀਟਿੰਗ ਸੀਟਿੰਗ ਆਪਣੀ ਜਿਹੜੀ ਸਿਸਟਮ ਬਹੁਤ ਵਧੀਆ। ਪਰ ਅਗੇਨ ਇਹ ਗੱਡੀ ਬਣਾਈ ਹੈ ਸਿਰਫ ਕਹਿੰਦੇ ਜੇ ਤੁਹਾਡੇ ਕੋਲ ਛੋਟਾ ਪਰਿਵਾਰ ਆ, ਦੈਟਸ ਵਾਟ ਇਟਸ ਫॉर। ਸੋ ਆਹ ਨਵੀਂ ਸਕਰੀਨ ਵੈਰੀ ਵੈਲ। ਹੁਣ ਪਿਛਲੀ ਸੀਟਾਂ ਵਾਸਤੇ
ਅਗੇਨ ਲੋਕ ਕਹਿੰਦੇ ਯਾਰ ਜਗ੍ਹਾ ਘੱਟ ਆ, ਜਗ੍ਹਾ ਹੋਰ ਚਾਹੀਦੀ ਹੈ ਕਿ ਹਾਂ, ਪਰ ਆਪਾਂ ਇਹ ਵੀ ਦੇਖੀਏ ਇਹਨਾਂ ਦੀ ਸਭ ਤੋਂ ਛੋਟੀ ਗੱਡੀ ਆਲਮੋਸਟ ਹੈਗੀ ਹੈ, ਇਹ ਹੈਗੀ ਹੈ ਇਟਸ ਅ ਸਬ ਕੰਪੈਕਟ। ਸੋ ਤੁਹਾਨੂੰ ਸੈਕੰਡ ਰੋ ਸੀਟ ਤੁਹਾਨੂੰ ਬੇਸ਼ੱਕ ਘੱਟ ਹੋਈ, ਪਰ ਅਗੇਨ ਇਹਨਾਂ ਸੀਟਾਂ ਇੰਨੀਆਂ ਕੌਂਟੂਰ ਬਣਾਈਆਂ, ਆਪਣੀ ਥੋੜੀ ਵੱਖਰੀ ਚੀਜ਼ ਬਣਾਈਆਂ ਕਿ ਜਿਹੜੇ ਤੁਹਾਡੇ ਗੋਡੇ ਨੇ ਉਹਨਾਂ ਵਾਸਤੇ ਫਿਰ ਵੀ ਜਗ੍ਹਾ ਹੈਗੀ ਆ। ਡਿਜ਼ਾਈਨ ਸਲੀਕ ਜਿਹਾ ਡਿਜ਼ਾਈਨ ਕੀਤਾ ਹੋਇਆ ਤੇ ਰੂਫ ਲਾਈਨ ਇਹਦੀ ਇੰਨੀ ਉੱਚੀ ਕਿ ਜੇ ਬੇਸ਼ੱਕ ਤੁਹਾਡੇ ਪੱਗ ਵੀ ਬੰਨੀ ਹੈ, ਆਪਾਂ ਪਹਿਲਾਂ ਗੱਲ ਕਰ ਚੁੱਕੇ, ਤੁਹਾਡੇ ਕੋਲ ਪੱਗ ਵੀ ਬੰਨੀ, ਤੁਹਾਨੂੰ ਜਿਹੜਾ ਤੁਹਾਡਾ ਪੱਗ ਹੈ ਤੁਹਾਡੇ ਸੀਲਿੰਗ ਤੇ ਜਾ ਕੇ ਨਹੀਂ ਲੱਗਦਾ। ਟਰੰਕ ਸਪੇਸ ਬਹੁਤ ਖੁੱਲਾ, 750 ਲੀਟਰ ਦਾ ਤੁਹਾਨੂੰ ਪਿੱਛੇ ਟਰੰਕ ਸਪੇਸ ਹੈਗਾ। ਹੁਣ ਮੈਂ ਪਿੱਛੇ ਇੱਕ ਸੂਟਕੇਸ ਰੱਖਿਆ ਸੀਗਾ ਜੋ ਕਿ ਤੁਹਾਨੂੰ ਦਿਖਾਉਣ ਵਾਸਤੇ ਕਿੰਨੀ ਜਗ੍ਹਾ ਹੈਗੀ। ਸਾਸ਼ੀ ਕੁਆਇਟ ਬਿਗ, ਇਹ ਮੇਰਾ ਕੈਰੀ ਔਨ ਹੈਗਾ, 4 ਸਾਈਜ਼ ਕੈਰੀ ਔਨ ਜੋ ਮੈਂ ਆਪਣੇ ਪਲੇਨ ਵਿੱਚ ਲੈ ਕੇ ਜਾ ਸਕਦਾ। ਫਿਰ ਵੀ ਬਹੁਤ ਜਗ੍ਹਾ ਹੈਗੀ ਆ। ਜਿਹੜਾ ਕਾਰਗੋ ਨੈਟ ਤੁਹਾਡੇ ਵਾਸਤੇ ਲਾਇਆ ਮੈਨੂੰ ਬਹੁਤ ਪਸੰਦ ਆ ਕਿਉਂਕਿ ਤੁਸੀਂ ਥੱਲੇ ਸਮਾਨ ਰੱਖ ਦਿਓ, ਤੁਹਾਡਾ ਨਾ ਕਿਤੇ ਇੱਧਰ ਉੱਧਰ ਸਮਾਨ ਨਹੀਂ ਹੁੰਦਾ। ਵਰਕਸ ਵੈਰੀ ਵੈਲ। ਇੰਜਨ ਉਹ ਕਹਿੰਦੇ ਸਿਰਫ ਅਸੀਂ ਇੱਕੋ ਇੰਜਨ ਰੱਖਣਾ, ਬੇਸ਼ੱਕ ਤੁਸੀਂ ਕੋਈ ਵੀ ਟ੍ਰਿਮ ਲੈਵਲ ਲੈ ਲਓ, ਇਹਦੇ ਵਿੱਚ 7 ਟ੍ਰਿਮ ਲੈਵਲਸ ਹੋਣਗੀਆਂ, ਕੋਈ ਵੀ ਲੈ ਲਓ, ਤੁਹਾਨੂੰ ਸਿਰਫ ਇੱਕੋ ਇੰਜਨ ਮਿਲਣਾ। 2 ਲੀਟਰ 4 ਸਿਲੰਡਰ, ਵੈਰੀ ਇਕਨੋਮਿਕਲ, ਆਈ ਥਿੰਕ ਵੈਰੀ ਇਕਨੋਮਿਕਲ, ਵੈਰੀ ਗੁੱਡ। 170 ਆਲਮੋਸਟ ਹਾਰਸ ਪਾਵਰ, 150 ਤੁਹਾਨੂੰ ਫੁੱਟ ਪਾਉਂਡ ਦਾ ਟਾਰਕ ਹੈਗੀ ਹੈ, ਪਰ ਨਾਲ ਦੀ ਨਾਲ CVT ਆਪਣਾ ਜਿਹੜਾ ਟਰਾਂਸਮਿਸ਼ਨ ਹੈਗਾ ਇਟ ਵਰਕਸ ਵੈਲ। ਅਗੇਨ ਜੇ ਆਪਾਂ ਸ਼ੁਰੂ ਕਰੀਏ, ਪੁਸ਼ ਬਟਨ ਸਟਾਰਟ, ਲੈਟਸ ਸਟਾਰਟ ਦਿਸ ਥਿੰਗ, ਆਪਾਂ ਚੱਲੀਏ। ਇਹ ਜਿਹੜੀ ਐਂਟਰੀ ਹੈਗੀ ਬੜੀ ਤੁਹਾਨੂੰ ਵਧੀਆ ਲੱਗਦੀ ਹੈ ਕਿ 10 ਤੱਕ ਮੈਂ ਟੋਯੋਟਾ ਕ੍ਰਾਸ ਵਿੱਚ ਬੈਠਾ। ਸੋ ਅਗੇਨ ਅਸੀਂ ਸੀ ਕੁਬੈਕ ਵਿੱਚ ਇਹ ਚਲਾਉਣ ਵਾਸਤੇ। ਸੋ ਜਦੋਂ ਅਸੀਂ ਚਲਾਈ ਸੀ ਪਹਿਲੀ ਵਾਰੀ, ਸਾਡੇ ਕੋਲ 10 ਜਰਨਲਿਸਟ ਸੀ ਜੋ ਕਿ ਕੈਨੇਡਾ ਦੇ ਆਪਣੇ ਆਏ ਸੀ ਚਲਾਉਣ ਵਾਸਤੇ। ਸਾਨੂੰ ਸਾਰਿਆਂ ਨੂੰ ਇਹੀ ਲੱਗੇ ਯਾਰ ਗੱਡੀ ਜੋ ਚਲਾਵਾਂਗੇ ਕਿਸ ਤਰ੍ਹਾਂ ਲੱਗੇਗੀ, ਵਿਲ ਇਟ ਬੀ ਗੁੱਡ, ਵਿਲ ਇਟ ਬੀ ਬੈਡ। ਪਰ ਅਗੇਨ ਸਭ ਤੋਂ ਪਹਿਲਾਂ ਜਿਹੜਾ CVT ਹੈ, ਕੰਟੀਨਿਊਅਸ ਵੇਰੀਏਬਲ ਟਰਾਂਸਮਿਸ਼ਨ, ਇਹਦਾ ਮਤਲਬ ਸਿਰਫ ਇੱਕੋ ਹੀ ਗੀਅਰ ਹੈ ਇਹਦੇ ਵਾਸਤੇ, ਇਹ ਸਿਰਫ ਇੱਕ ਰੇਂਜ ਉੱਤੇ ਜਾਂਦਾ, ਥੱਲੇ ਉੱਤੇ ਆਉਂਦਾ। ਸੀਕੁਐਂਸ਼ੀਅਲ ਸ਼ਿਫਟ ਮੋਡ ਹੈਗਾ, ਪਰ ਅਗੇਨ ਚਲਾਉਣ ਵਾਸਤੇ ਤੁਹਾਨੂੰ ਲੱਗਦਾ ਕਿ ਇਹ ਗੀਅਰਾਂ ਵਾਲੀ ਗੱਡੀ ਹੈ। ਇਟਸ ਡਨ ਮੈਨੂਅਲ ਫੀਲਿੰਗ ਆ ਰਹੀ ਤੁਹਾਨੂੰ, ਇਟਸ ਅ ਵੈਰੀ ਗੁੱਡ ਫੀਲਿੰਗ। ਹਾਂਜੀ, ਐਂਡ ਦੋਸ ਸੀਟਿੰਗ ਪੋਜੀਸ਼ਨਸ ਅਗੇਨ ਵੈਰੀ ਗੁੱਡ। ਜਿਹੜੀ ਲੁੱਕ ਡਿਜ਼ਾਈਨ ਹੈਗੀ ਵੈਰੀ ਗੁੱਡ, ਵੈਰੀ ਸਿੰਪਲ, ਇਟ ਜਸਟ ਵਰਕਸ ਵੈਰੀ ਵੈਲ। ਮੈਨੂੰ ਗੱਡੀ ਬਹੁਤ ਪਸੰਦ ਆਈ ਹੈ ਇਹ। ਹੁਣ ਜੇ ਮੈਂ ਇਸ ਆਪਣੇ ਸ਼ਾਪਿੰਗ ਵਿੱਚ, ਆਈ ਥਿੰਕ ਬੱਚਿਆਂ ਨੇ ਗੱਡੀ, ਜਿਹੜੇ ਹੁਣ ਯੰਗ ਆਪਣੇ ਬੱਚੇ ਉਹਨਾਂ ਵਾਸਤੇ ਲੈਣੀ ਹੋਵੇ ਕਾਰ ਦੇ, ਕ੍ਰਾਸਓਵਰ ਹੀ ਇੱਕ ਤਰ੍ਹਾਂ ਦਾ ਲੇਡੀਜ਼ ਵਾਸਤੇ, ਵੈਰੀ ਨਾਈਸ ਕ੍ਰਾਸਓਵਰ, ਵੈਰੀ ਨਾਈਸ। ਸੋ ਸਾਨੂੰ ਕੀ ਪਸੰਦ ਆਇਆ, ਸਭ ਤੋਂ ਪਹਿਲਾਂ ਇਹਨਾਂ ਨੇ ਗੱਡੀ ਬਣਾਉਣ ਵਾਸਤੇ, ਸਟਾਈਲਿੰਗ ਕੀ ਵਾਸਤੇ ਬਹੁਤ ਸੋਹਣੀ ਬਣਾਈ ਹੈ। ਆਈ ਥਿੰਕ ਇਟਸ ਅ ਵੈਰੀ ਗੁੱਡ ਲੁਕਿੰਗ ਗੱਡੀ। ਮੂਹਰੋਂ ਜਿਹੜੀ ਗ੍ਰਿਲ ਹੈਗੀ ਆ ਤੁਹਾਨੂੰ ਬਹੁਤ ਵੱਡੀ ਲੱਗਦੀ ਹੈ ਕਿ ਲੁੱਕ ਸਮਵਟ ਅਗਰੈਸਿਵ, ਬਟ ਅਗੇਨ ਸ਼ਹਿਰ ਵਾਸਤੇ ਜਾਂਦੇ ਤੁਸੀਂ ਹਾਈਵੇ ਤੇ ਲੈ ਕੇ ਜਾਣੀ ਹੈ, ਐਵਰੀਥਿੰਗ ਵਰਕਸ ਐਂਡ ਲੁਕਸ ਵੈਰੀ ਵੈਰੀ ਨਾਈਸ। ਹੁਣ ਨਵੀਂ ਜਨਰੇਸ਼ਨ ਵਾਸਤੇ ਉਹ ਕਹਿੰਦੇ ਸਾਨੂੰ ਟੈਕਨੋਲੋਜੀ ਚਾਹੀਦੀ ਹੈ, wireless charging ਤੁਹਾਡੇ ਕੋਲ ਹੈਗੀ ਆ। You also have Android Auto, Apple CarPlay, you have all that stuff. It's all there to ਚੱਲਦਾ ਬਹੁਤ ਸੋਹਣਾ ਹੈਗਾ, ਵੱਡੀ ਸਕਰੀਨ ਹੈਗੀ ਆ। ਤੇ ਨਾਲ ਦੀ ਨਾਲ ਆਪਾਂ ਗੱਲ ਕਰੀ ਸੀਟਿੰਗ ਦੀ, ਇਹਨਾਂ ਨੇ ਜਿਹੜੇ ਸੀਟ ਸਪ੍ਰਿੰਗਸ ਹੈਗੇ ਨੇ ਸੀਟਾਂ ਵਿੱਚ ਪਾਏ, ਉਹ ਕਹਿੰਦੇ ਅਸੀਂ ਵੱਖਰੀ ਜਗ੍ਹਾ ਦੇ ਵਿੱਚ ਪਾਇਆ। ਸੋ ਜਿਹੜੀ ਤੁਹਾਨੂੰ ਕੰਫਰਟ ਲੈਵਲ ਤੁਹਾਨੂੰ ਥੋੜੀ ਵੱਧ ਗਿਆ ਹੈ ਤੇ ਸਾਨੂੰ ਮਹਿਸੂਸ ਹੋਇਆ ਇਹ ਜਦੋਂ ਅਸੀਂ ਗੱਡੀ ਚਲਾ ਰਹੇ ਸੀਗੇ ਤੇ ਅੰਦਰ ਬਾਹਰ ਨਿਕਲੇ ਸੀ, ਸਾਨੂੰ ਲੱਗਿਆ ਕਿ ਸੀਟਾਂ ਯਾਰ ਕਾਫੀ ਕੰਫਰਟੇਬਲ ਆ। ਅੰਦਰੋਂ ਟੋਯੋਟਾ ਦਾ ਇੰਟੀਰੀਅਰ ਡਿਜ਼ਾਈਨ ਇਟਸ ਵੈਰੀ ਗੁੱਡ, ਸਿੰਪਲ। ਮੈਨੂੰ ਐਕਚੁਅਲੀ ਸਿੰਪਲ ਬਹੁਤ ਪਸੰਦ ਹੈ। ਮੈਨੂੰ ਇਹ ਨਹੀਂ ਚਾਹੁੰਦਾ ਕਿ ਤੁਹਾਨੂੰ ਬਹੁਤ ਜ਼ਿਆਦਾ ਕੰਪਲੈਕਸ ਹੋਵੇ। ਇਟਸ ਅ ਵੈਰੀ ਸਿੰਪਲ ਡਿਜ਼ਾਈਨ, ਮੈਨੂੰ ਪਸੰਦ ਆ ਕਾਫੀ ਜ਼ਿਆਦਾ। ਸੜਕ ਤੇ ਚਲਾਉਣ ਵਾਸਤੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਿਹਾ ਹੈ ਕਿ ਇਹ CVT ਟਰਾਂਸਮਿਸ਼ਨ ਆ, ਇਟਸ ਐਕਚੁਅਲੀ ਵੈਰੀ ਗੁੱਡ। ਪਹਿਲਾਂ ਜਿਹੜੇ CVT ਟਰਾਂਸਮਿਸ਼ਨ ਸੀਗੇ ਇੰਨੇ ਵਧੀਆ ਨਹੀਂ ਸੀ, ਪਰ ਦਿਸ ਵਨ ਡਰਾਈਵਸ ਵੈਰੀ ਸਮੂਥਲੀ, ਵੈਰੀ ਨਾਈਸ। ਸ਼ਿਫਟਿੰਗ ਇਜ਼ ਜੋ ਸ਼ਿਫਟਿੰਗ ਤੁਸੀਂ ਕਹਿ ਦਿਓ ਵੈਰੀ ਸਮੂਥ, ਐਕਸਲਰੇਸ਼ਨ ਠੀਕ ਹੈਗੀ ਆ। ਹਾਈਬ੍ਰਿਡ ਡਾਕਟਰ ਸਾਹਿਬ ਇਹ ਆਉਂਦੀ ਹੈ ਹਾਲੇ ਨਹੀਂ ਹੈਗੀ, ਪਰ ਤੁਸੀਂ ਬੜਾ ਵਧੀਆ ਸਵਾਲ ਪੁੱਛਿਆ ਜੀ। ਜੇ ਆਪਾਂ ਦੇਖੀਏ ਹਾਈਬ੍ਰਿਡ ਦੀ ਗੱਲ ਗਾਹਾਂ ਕਰਾਂਗੇ, ਪਰ ਜੇ ਤੁਹਾਡੇ ਕੋਲ ਛੋਟਾ ਪਰਿਵਾਰ ਆ ਜਾਂ ਤੁਸੀਂ ਆਪਣੇ ਨਵੇਂ ਹੈਗੇ ਹੋ, ਕਪਲ ਹੈਗੇ, ਤੁਹਾਡੇ ਵਾਸਤੇ ਬਹੁਤ ਵਧੀਆ। ਤੁਸੀਂ ਗੱਲ ਪਹਿਲਾਂ ਕਰ ਚੁੱਕੇ ਹੋ ਫਿਊਲ ਇਕਨੋਮੀ, ਇਹਦੀ ਫਿਊਲ ਇਕਨੋਮੀ ਬਹੁਤ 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 ਵਧੀਆ ਫਿਊਲ ਇਕਨੋਮੀ ਹੈ। ਯੂ ਕੈਨ ਬੀ ਸਰਪ੍ਰਾਈਜ਼ਡ, ਬਲੋਨ ਅਵੇ, ਵੈਰੀ ਗੁੱਡ। ਸਿਰਫ ਸਾਨੂੰ 2-3 ਚੀਜ਼ਾਂ ਨਹੀਂ ਪਸੰਦ ਆਈਆਂ, ਉਹ ਵੀ ਬਹੁਤ ਛੋਟੀ ਚੀਜ਼ਾਂ, ਪਰ ਇੱਕ ਤੁਹਾਨੂੰ ਥੋੜੀ ਬਗ ਕਰੇਗੀ। ਸਭ ਤੋਂ ਪਹਿਲਾਂ ਜਿਹੜੀ ਪਾਵਰ ਹੈਗੀ ਥੋੜੀ ਘੱਟ ਹੈ। ਹੁਣ ਜਿਹੜੇ ਲੋਕੀ ਚਲਾਉਂਦੇ ਆ ਗੱਡੀ ਉਹ ਕਹਿੰਦੇ ਯਾਰ ਅਸੀਂ ਕਿਹੜਾ ਰੇਸਿੰਗ ਕਰਨੀ ਹੈ ਕਿਸ ਨਾਲ, ਬਟ ਆਈ ਥਿੰਕ ਜੇ ਤੁਸੀਂ ਹਾਈਵੇ ਤੇ ਮਰਜ ਹੋਣਾ ਹੈਗਾ ਜਾਂ ਤੁਸੀਂ ਆਪਣੀ ਯੂ ਨੀਡ ਅ ਲਿਟਲ ਬਿਟ ਮੋਰ ਪਾਵਰ। ਯੈਸ, ਯੂ ਨੀਡ ਇਟ। ਆਈ ਥਿੰਕ ਲਿਟਲ ਬਿਟ ਮੋਰ ਪਾਵਰ ਵੁੱਡ ਬੀ ਬੈਟਰ। ਦੂਸਰੀ ਗੱਲ, ਸਾਨੂੰ ਸਾਰਿਆਂ ਨੂੰ ਬੜੀ ਹੈਰਾਨੀ ਦੀ ਗੱਲ ਸੀ ਜਦੋਂ ਨਾ ਤੁਸੀਂ ਮੂਹਰੇ ਬੈਠੇ ਹੋ, ਤੁਹਾਨੂੰ ਮੂਹਰਲੇ ਪਾਸੇ ਬਹੁਤ ਕੁਆਇਟ ਲੱਗਦਾ, ਪਰ ਪਤਾ ਨਹੀਂ ਕੋਈ ਗੱਲ ਕਰਕੇ ਪਿੱਛੋਂ ਤੁਹਾਡੀ ਖੜਕਾ ਕਾਫੀ ਹੁੰਦਾ, ਰੀਅਰ ਸੈਕਸ਼ਨ ਤੁਹਾਨੂੰ ਕਾਫੀ ਨੋਇਜ਼ ਆਉਂਦੀ ਹੈ। ਬੇਸ਼ੱਕ ਤੁਸੀਂ ਸ਼ਹਿਰ ਵਿੱਚੋਂ ਜਾਂ ਤੁਸੀਂ ਹਾਈਵੇ ਤੇ ਹੋ। ਤੇ ਮੈਂ ਨਹੀਂ ਕਿ ਸਿਰਫ ਮੈਨੂੰ ਇਹ ਮਹਿਸੂਸ ਆਇਆ, ਜਿਹੜੇ ਸਾਰੇ ਅਸੀਂ ਜਰਨਲਿਸਟ ਚਲਾਈ ਸੀ ਸਾਨੇ ਇਹੀ ਪੁੱਛਿਆ ਯਾਰ ਪਿੱਛੇ ਤੁਹਾਡੀ ਖੜਕਾ ਤੁਹਾਨੂੰ ਕਿਉਂ ਆ ਰਿਹਾ? ਮੇਬੀ ਇਨਸੂਲੇਸ਼ਨ ਪ੍ਰੋਪਰ ਜਾਂ ਸਮਥਿੰਗ ਬਾਡੀ ਦੇ ਵਿੱਚ ਕੁਝ ਹੋਊਗਾ, ਸਮਥਿੰਗ ਜਿਹੜੀ ਨੋਇਜ਼ ਲੈਵਲ ਹੈਗਾ ਹੋ ਸਕਦਾ। ਤੁਸੀਂ ਇੰਜੀਨੀਅਰ, ਤੁਹਾਨੂੰ ਸਭ ਵੱਧ ਬਟ ਵੈਰੀ ਸਮਥਿੰਗ ਦੈਟ ਵੀ ਆਲ ਨੋਟਿਸ। ਇਹਦੇ ਕੰਪੈਰੀਟਰ ਸਭ ਤੋਂ ਪਹਿਲਾਂ Volkswagen Taos ਜੋ ਕਿ ਬਹੁਤ ਵਧੀਆ ਗੱਡੀ ਹੈਗੀ, ਇਹ ਨੰਬਰ 1 ਕੰਪੈਰੀਟਰ ਹੈਗਾ। ਉਸ ਤੋਂ ਬਾਅਦ
ਜਿਹੜੀ ਆਪਣੀ Kia Seltos, ਇਹ ਗੱਡੀ ਬਹੁਤ ਵਿਕਦੀ ਆ। ਇਟਸ ਅਨਬਲੀਵੇਬਲ। ਜ਼ਿਆਦਾ ਵਿਕਣ ਲੱਗ ਪਈ ਗੱਡੀ, ਰੋਡ ਤੇ ਬਹੁਤ ਦਿਸਦੀ Kia Seltos। ਉਸ ਤੋਂ ਅੱਗੇ ਜਿਹੜੀ ਮੰਨੀ ਪਰ ਮੰਨੀ Mazda CX-30, this is one of the best car too। Fantastic car again, fantastic। ਸਭ ਇਹਨਾਂ ਦਾ ਰੈੱਡ ਕਲਰ ਜਿਹੜਾ ਡਿਫਰੈਂਟ ਹੈ, ਕਿਸੇ ਕੋਲ ਨਹੀਂ ਹੈਗਾ ਰੈੱਡ ਕਲਰ, ਵੈਰੀ ਸ਼ਾਰਪ। ਤੇ ਇਹ ਮੈਂ ਚਲਾਈ ਸੀ ਗੱਡੀ ਪਿਛਲੇ ਹਫਤੇ Hyundai ਦੀ Kona, ਇਹ ਕੰਪੇਅਰ ਤੇ the last but not least ਤੁਸੀਂ ਆਹ ਗੱਡੀ ਦੇਖਿਓ, ਅਗਲੇ ਸਾਲ ਤੁਹਾਨੂੰ ਆਊਗੀ। this is the new HRV Honda ਨੇ ਇਹਨਾਂ ਨੇ ਡਿਜ਼ਾਈਨਿੰਗ ਥੋੜੀ ਚੇਂਜ ਕਰ ਚੁੱਕੇ ਹੈਗੇ, ਪਰ ਅਗੇਨ ਸਾਰੀਆਂ ਗੱਡੀਆਂ ਜਿਹੜੀਆਂ 5-6 ਗੱਡੀਆਂ they're all very good। Toyota ਨੇ ਨਵੇਂ ਗੱਡੀ ਹੈ, ਕਹਿੰਦੇ our Toyota Corolla Cross is actually very good budgeting as well। so price wise ਬਿਲਕੁਲ। so ਜੇ ਤੁਸੀਂ ਹੁਣ ਸਬ ਕੰਪੈਕਟ ਤੁਹਾਨੂੰ ਛੋਟੀ SUV ਚਾਹੀਦੀ ਹੈਗੀ ਆ, this is a very good mix। ਇਹ CHR ਤੇ RAV4 ਦੇ ਵਿਚਾਲੇ ਆਉਂਦੀ ਹੈਗੀ। RAV4 ਵੱਡਾ, CHR ਥੋੜੀ ਛੋਟੀ ਹੈਗੀ ਆ। ਲਾਈਨਅਪ ਬਹੁਤ ਵਧੀਆ, ਤੁਹਾਨੂੰ 7 ਟ੍ਰਿਮਸ ਤੁਸੀਂ ਚੂਜ਼ ਕਰ ਸਕਦੇ ਹੋ। ਕਹਿੰਦੇ ਤੁਸੀਂ ਹਰ ਇੱਕ ਪਰਿਵਾਰ ਵਾਸਤੇ ਇੱਕ ਟ੍ਰਿਮ ਲੈਵਲ ਸਾਡੇ ਵਾਸਤੇ ਅਵੇਲੇਬਲ ਹੈਗਾ। ਇਹਨੇ ਰੰਗ ਬਹੁਤ ਸੋਹਣੇ ਆ, ਜਿਹੜਾ ਗ੍ਰੀਨ ਰੰਗ ਹੈਗਾ ਬਹੁਤ ਸਮਥਿੰਗ ਨਿਊ ਕਲਰ। ਸੋ ਅਗੇਨ ਟੋਯੋਟਾ ਦੀ ਹਮੇਸ਼ਾ ਟੌਪ 3 ਹੁੰਦੇ ਨੇ ਗੱਡੀਆਂ ਬਣਾਉਣ ਵਾਸਤੇ। ਉਹ ਕਹਿੰਦੇ ਅਸੀਂ ਬਣਾਉਣੇ ਹੈ ਗੱਡੀ, ਤੁਸੀਂ 7-10 ਸਾਲ ਤੁਸੀਂ ਰੱਖ ਸਕੋਗੇ ਐਂਡ ਯੂ ਕੈਨ। ਸੋ ਅਗੇਨ ਗ੍ਰੇਟ ਲੁਕਿੰਗ ਸਬ ਕੰਪੈਕਟ SUV। ਇਹਦੀ ਸ਼ੁਰੂਆਤ ਪ੍ਰਾਈਸ ਟੋਨੀ ਸਿੰਘ ਹਮੇਸ਼ਾ ਪੁੱਛਦੇ ਪ੍ਰਾਈਸਿੰਗ ਇਹਦੀ ਕੀ ਹੋਏਗੀ। ਵੈਲ ਸਟਾਰਟਸ ਐਟ $27,000। Not bad। so $27,000-$28,000 not bad at all। so top level ਵੀ ਦੱਸ ਦਿਓ। ਉਹ top level again about 35,000 ਤੁਹਾਨੂੰ ਮਿਲ ਜੀ ਯਾਰ। it's not bad, very good। so very economically priced। ਤੁਹਾਨੂੰ ਬਹੁਤ ਵਧੀਆ ਗੱਡੀ ਮਿਲਣੀ ਹੈਗੀ ਹੈ ਚਲਾਉਣ ਵਾਸਤੇ, ਦੇਖਣ ਵਾਸਤੇ। it's a very very good car। I think it's fantastic। ਸਾਨੂੰ ਬਹੁਤ ਪਸੰਦ ਆਈ। ਦੈਟਸ ਅ ਵੈਰੀ ਗੁੱਡ, ਕਿਉਂਕਿ ਫੈਮਿਲੀ ਦੇ ਵਿੱਚ ਬੱਚੇ ਹੁਣ ਜਦੋਂ ਵੱਡੇ ਹੁੰਦੇ ਆ, ਉਹਨਾਂ ਨੂੰ ਐਂਟਰੀ ਲੈਵਲ ਤੇ ਕੋਈ ਕਾਰ ਜਾਂਦੀ ਬੰਦਾ ਕਹਿੰਦੇ SUV ਲੈ ਦਈਏ, ਤੇ ਉਹਨਾਂ ਵਾਸਤੇ ਵਧੀਆ ਚੋਇਸ ਹੈ। ਜਦੋਂ ਕਾਰ ਲੈਣ ਟੋਇਟਾ ਕਰੋਲਾ ਨਾਲ ਲਈ ਤੇ ਇਹ ਚੂਜ਼ ਕਰ ਲਈ। ਆਈ ਥਿੰਕ ਇਟਸ ਅ ਗੁੱਡ। ਸੋ ਆਈ ਥਿੰਕ ਇਹ ਨਵੀਂ ਗੱਡੀ ਆਈ ਹੈਗੀ, ਯੂ ਲਾਈਕ ਇਟ ਅ ਲੋਟ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ 2 ਗੈਸਟ ਜੁੜੇ ਸੀ। ਇੱਕ ਵਿਚਾਰੇ ਸੜਕ ਤੇ ਸੀਗੇ, ਹਲੇ ਵਾਪਸ ਆ ਰਹੇ ਸੀਗੇ। ਦੂਸਰੇ ਆਪਣੇ ਰਾਏ ਐਕਸਪ੍ਰੈਸ ਦੇ ਜੋ CEO ਹੈਗੇ, ਬਹੁਤ ਆਪਣੀ ਕਮਿਊਨਿਟੀ ਵਾਸਤੇ ਕਰਦੇ। ਨਾਲ ਦੀ ਨਾਲ ਡੇਵ ਰੋਲ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਧੰਨਵਾਦ ਕਰਦੇ ਟੋਨੀ ਸਿੰਘ, ਜੋ ਕਿ ਖੜੇ ਪੈਰ ਇਹਨਾਂ ਨੇ 3 ਗੈਸਟ ਆਪਣੇ ਤਿਆਰ ਕੀਤੇ। ਸੋ ਟੋਨੀ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਹੈਲੋ ਟਰਕਿੰਗ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਕੋਸ਼ਿਸ਼ ਕਰਾਂਗੇ ਵੀ ਇਹੋ ਜਿਹੇ ਮੁੱਦੇ ਜਿਹੜੇ ਤੁਹਾਡੇ ਤੱਕ ਪਹੁੰਚਾਏ ਜਾਣ। ਤੁਹਾਡੀ ਬਹੁਤ ਮੈਸੇजेस ਜਿਹੜੇ ਆ ਰਹੇ ਉਹਨਾਂ ਦੇ ਬਿਹਾਫ ਤੇ ਉੱਤੇ ਅਸੀਂ ਅੱਗੇ ਪ੍ਰੋਗਰਾਮ ਨੂੰ ਉਲੀਕਦੇ ਹਾਂ। ਤੁਸੀਂ ਕੋਈ ਵੀ ਤੁਹਾਡੀ ਫੀਡਬੈਕ ਹੈਗੀ ਹੈ ਤਾਂ ਪਲੀਜ਼ ਸਾਨੂੰ ਦਈਓ, ਤਾਂ ਕਿ ਅਸੀਂ ਆਉਣ ਵਾਲੇ ਪ੍ਰੋਗਰਾਮ 'ਚੋਂ ਇਸ਼ੂਜ਼ ਜ਼ਰੂਰ ਤੁਹਾਡੇ ਤੱਕ ਲੈ ਕੇ ਆਈਏ। ਥੈਂਕ ਯੂ। ਥੈਂਕ ਯੂ। ਅਗਲੇ ਹਫ਼ਤੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ। ਸਤਿ ਸ਼੍ਰੀ ਅਕਾਲ। ਤੇ ਪਲੀਜ਼ ਬੀ ਸੇਫ ਆਊਟ ਦੇਅਰ। ਤੇ ਸਰਕਾਰ ਦੀ ਜੋ ਵੀ ਬੁਲਟ ਬਣਾਈ, ਪਲੀਜ਼ ਉਹਨਾਂ ਨੂੰ ਮੰਨੋ। ਥੈਂਕ ਯੂ। Providing exceptional freight forwarding ਮਾਵਾਂ ਦੇ ਪੁੱਤ ਨੇ ਸ਼ੌਂਕੀ, ਬਾਪੂ ਦੇ ਕੰਮ ਹੀਰੇ। ਮਾਵਾਂ ਦੇ ਪੁੱਤ ਨੇ ਸ਼ੌਂਕੀ, ਬਾਪੂ ਦੇ ਕੰਮ ਹੀਰੇ। ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ। ਟਰੱਕਾਂ ਵਾਲੇ ਬਾਈ, ਟਰੱਕਾਂ ਵਾਲੇ ਵੀਰੇ। presented by Ocean Trailers, Western Canada Trailer Specialists, Johan Group of Companies, providing exceptional freight forwarding solutions.